الحمد لله نحمده ونستعينه ونستغفره ونؤمن به ونتوكل عليه. من يهده الله فلا مضل له ومن يضلله فلا هادي له. الحمد لله الذي لم يتخذ ولدا ولم يكن له شريك في الملك ولم يكن له ولي من الذل وكبره تكبيرا. الحمد لله الذي لم يزل عالما قديرا قديرا حيا قيوما سميعا بصيرا. ونشهد أن لا إله إلا الله إلا الله وحده لا شريك له. ونشهد أن محمدًا عبده ورسوله. اللهم صل على محمد وعلى آل محمد صلى الله عليه وسلم كما صليت على إبراهيم وعلى آل إبراهيم إنك حميد مجيد. اللهم بارك على محمد وعلى آل محمد صلى الله عليه وسلم كما باركت على إبراهيم وعلى آل إبراهيم إنك حميد مجيد. أرسله الله بالحق بشيرا ونذيرا وداعيا إلى الله بإذنه وسراجا منيرا. أما بعد فأعوذ بالله من الشيطان الرجيم. بسم الله الرحمن الرحيم. سبحان الذي أسرى بعبده ليلا من المسجد الحرام إلى
المسجد الأقصى الذي باركنا حوله لنريه من آياتنا إنه هو السميع البصير. آمنت بالله صدق الله العظيم. آو لوگو سنو جیڑا آمنا دالا سنو جیڑا آمنا دلال پوری دنیا وچ ہویا او دا چرچا آم آو لوگو سنو جیڑا آمنا دلال پوری دنیا وچ ہویا او دا چرچا آم کنا اچا ویکھ میرے آقا دا ہے مقام کنا اچا ویکھ میرے آقا دا ہے مقام پڑھ کے ویکھ دسدا پڑھ کے ویکھ دسدا ہے رب دا کلام آؤ لوگو سنو جیڑا آمنا دلال پوری دنیا وچ ہویا او دا چرچا آم جدو میرا نبی اے معراج چلیا جدو میرا نبی اے معراج چلیا اللہ پاک جنتی گے براک گلیا آؤ لوگو سنو جیڑا آمنا دلال پوری دنیا وچ ہویا او دا چرچا آم جدو میرا نبی چلا میرا جدو میرا نبی چلا اے میرا اللہ پاک جنتی ہے گلیاں برا جبریل پھڑی اے جبریل پھڑی اے سواری دی لگام آو لوگو سنو جیڑا آمنا دلال پوری دنیا وچ ہویا او دا چرچا آم ہر قسم دی حمد و ثنا کبریائی بڑھائی وحدائی یکتائی اللہ سبحانہ و تعالی دی بابرکت ذات واسطے خاص ان گنت لا تعداد درود و سلام آقا نامدار تاجدار مدینہ امامنا فی الدنیا و امامنا فی الآخرہ و امامنا فی الجنہ آمینہ دلال پیکر حسن و جمال صاحب شرف و کمال جگان دے پیر بدر منیر رب دے حبیب تساں اور میرے پیر و مرشد سیدنا جناب محمد رسول اللہ صلی اللہ علیہ وآلہ وصحبہ وسلم تے ہون نبی رحمت صلی اللہ علیہ وآلہ وسلم دا نام نامی اسم گرامی آئے تے ذوق نال شوق نال محبت نال خلوص نال چاہت نال نبی کائنات تے درود پڑھیا کرو جناب محمد رسول اللہ صلی اللہ علیہ وآلہ وصحبہ وسلم تے ہون عزیز دوستو بھائیو بزرگو اللہ رب العالمین دا بہت بڑا احسان ہے کہ جس مالک نے اسانو اپنے پاک اور مقدس گھر اندر جمع ہو کے خطبہ جمعۃ المبارک دے اندر آ کے قرآن و حدیث دی گفتگو سنن سنان دی توفیق عطا فرمائی یقین جانو کہ تسی بڑے نصیباں والے ہو بڑیاں قسمتاں والے ہو کہ تہاڈا انتخاب اللہ نے اپنے گھر واسطے کیتا ہے نہیں تاں اتنے بڑے گاؤں دے اندروں اگر ہر ایک بندہ اللہ دے گھر دا مہمان بن جائے تے یقین جانو کہ اتنیاں مساجد بھی کم ہو جان مسیتاں انیاں تھوڑیاں ہو جان نویاں بنانیاں پین اگر ہر بندہ اللہ دے گھر دا مہمان بن جائے شرط اے وے تے اللہ دے گھر دے اندر بندہ او آیا کردا ہے جنوں اللہ بلایا کردا ہے
ਜਿਹਦੇ 'ਤੇ ਅੱਲਾ ਰਾਜ਼ੀ ਹੋਇਆ ਕਰਦਾ ਹੈ, ਅੱਲਾ ਦੇ ਘਰ ਦੇ ਅੰਦਰ ਉਹ ਆਇਆ ਕਰਦਾ ਹੈ। ਔਰ ਅਜੇ ਵੀ ਕਈ ਐਸੇ ਦੋਸਤ ਨੇ ਜਿਹਨਾਂ ਨੂੰ ਅੱਲਾ ਪਾਕ ਨੇ ਤੋਫੀਕ ਔਰ ਹਿੰਮਤ ਦੇਣੀ ਹੈ ਔਰ ਉਹਨਾਂ ਨੇ ਅੱਲਾ ਦੇ ਘਰ ਦੇ ਅੰਦਰ ਆਉਣਾ ਹੈ। ਦੁਆ ਕਰੋ ਕਿ ਅੱਲਾ ਰੱਬੁਲ ਆਲਮੀਨ ਸਾਨੂੰ ਸਾਰਿਆਂ ਨੂੰ 5 ਵਕਤ ਦੇ ਪੱਕੇ ਅਤੇ ਸੱਚੇ ਨਮਾਜ਼ੀ ਬਣਾਏ। ਔਰ ਅੱਲਾ ਰੱਬੁਲ ਆਲਮੀਨ ਦੀ ਪਿਆਰੀ ਕਿਤਾਬ ਕੁਰਾਨ ਮਜੀਦ ਦੇ ਅੰਦਰੋਂ ਜਿਸ ਹਿੱਸੇ ਨੂੰ ਮੈਂ ਤਿਲਾਵਤ ਕੀਤਾ ਹੈ, ਇਸ ਦੇ ਅੰਦਰ ਅੱਲਾ ਰੱਬੁਲ ਆਲਮੀਨ ਨੇ ਐਲਾਨ ਫਰਮਾਇਆ ਕਿ ਮੈਂ ਅੱਲਾ ਇਸ ਆਇਆਤ ਦੇ ਅੰਦਰ ਦੱਸਣਾ ਇਹ ਚਾਹੁੰਦਾ ਹੈ ਕਿ ਮੈਂ ਅੱਲਾ ਹਰ ਚੀਜ਼ ਦੇ ਕਾਦਰ ਵੀ ਹਾਂ ਅਤੇ ਮੈਂ ਕਦੀਰ ਵੀ ਹਾਂ। ਮੈਂ ਅੱਲਾ ਹਰ ਚੀਜ਼ ਦੇ ਕਾਦਰ ਵੀ ਹਾਂ ਅਤੇ ਕਦੀਰ ਵੀ ਹਾਂ। ਯਾ ਅੱਲਾ ਸੋਹਣਿਆ, ਕਾਦਰ ਕਿਵੇਂ ਅਤੇ ਕਦੀਰ ਕਿਵੇਂ? ਅੱਲਾ ਨੇ ਫਰਮਾਇਆ, ਮੇਰੇ ਪਿਆਰੇ ਬੰਦੇ, ਇਸ ਆਯਾਤ ਨੂੰ ਨਾਜ਼ਲ ਕਰਨ ਦਾ ਮੈਂ ਅੱਲਾ ਦਾ ਅਸਲ ਮਕਸਦ ਇਹ ਵੇ ਕਿ ਮੈਂ ਦੁਨੀਆ ਵਾਲਿਆਂ ਨੂੰ ਦੱਸ ਦਿਆਂ ਕਿ ਮੈਂ ਹਰ ਚੀਜ਼ ਦੇ ਕਾਦਰ ਵੀ ਹਾਂ ਅਤੇ ਕਦੀਰ ਵੀ ਹਾਂ। ਅੱਲਾਹ ਪਾਕ ਕਾਦਰ ਕਿਵੇਂ ਨੇ ਅਤੇ ਕਦੀਰ ਕਿਵੇਂ ਨੇ? ਅੱਲਾਹ ਰੱਬੁਲ ਆਲਮੀਨ ਨੇ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਜਦੋਂ ਇਸ ਦੁਨੀਆ 'ਤੇ ਆਏ, ਨਬੀ ਪਾਕ ਅਲੈਹਿ ਸਲਾਤੁ ਵਸਲਾਮ ਦੇ ਐਸਤਾ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਜਵਾਨੀ ਦੇ ਆਲਮ ਅੰਦਰ ਆਏ, ਆਮੀਨਾ ਦਿਲਾਲ ਅਲੈਹਿ ਸਲਾਤੁ ਵਸਲਾਮ ਨੂੰ ਖਤਮੇ ਨਬੂਵਤ ਦਾ ਕਿਰਾਰ ਦਿੱਤਾ ਗਿਆ, ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਨੂੰ ਜਦੋਂ ਮੇਰੇ ਪੈਗੰਬਰ ਨੇ ਤਬਲੀਗ ਕਰਨੀ ਸ਼ੁਰੂ ਕਰ ਦਿੱਤੀ, ਮੇਰੇ ਪੈਗੰਬਰ 'ਤੇ ਦੁੱਖ ਆਏ, ਤਕਲੀਫਾਂ ਆਈਆਂ, ਪਰੇਸ਼ਾਨੀਆਂ ਆਈਆਂ, ਜਦੋਂ ਮੇਰੇ ਨਬੀ 'ਤੇ ਦੁੱਖ ਅਤੇ ਤਕਲੀਫਾਂ ਆਈਆਂ, ਕਾਇਨਾਤ ਦੇ ਰੱਬ ਦੇ ਕੋਲੋਂ ਬਰਦਾਸ਼ਤ ਨਹੀਂ ਹੋਈਆਂ। ਯਾਰ ਤੁਸੀਂ ਆਪੇ ਦੱਸ ਦਿਓ, ਅਗਰ ਬੰਦੇ ਦਾ ਕੋਈ ਚੰਗਾ ਸੱਜਣ ਹੋਵੇ, ਆਪਣੇ ਦੂਸਰੇ ਸੱਜਣ ਦਾ ਕਦੇ ਦੁੱਖ ਬਰਦਾਸ਼ਤ ਕਰਦਾ ਹੈ? ਨਹੀਂ ਕਰਦਾ। ਇਹ ਤਾਂ ਫਿਰ ਕਾਇਨਾਤ ਦੇ ਰੱਬ ਦੀ ਅਤੇ ਨਬੀ ਰਹਿਮਤ ਦੀ ਜੋੜੀਏ, ਮੇਰੇ ਨਬੀ 'ਤੇ ਦੁੱਖ ਅਤੇ ਤਕਲੀਫਾਂ ਆਪੇ ਪਰੇਸ਼ਾਨੀਆਂ ਪਈਆਂ ਆਉਂਦੀਆਂ ਨੇ। ਅੱਲਾਹ ਨੂੰ ਮੇਰੇ ਨਬੀ 'ਤੇ ਦੁੱਖ ਅਤੇ ਪਰੇਸ਼ਾਨੀਆਂ ਬਰਦਾਸ਼ਤ ਨਾ ਹੋਈਆਂ। ਅੱਲਾਹ ਨੇ ਆਖਿਆ, ਸੋਹਣਿਆ ਤੂੰ ਜੋ ਦੁਨੀਆ 'ਤੇ ਰਹਿ ਕਰਕੇ ਤਕਲੀਫ ਦੇ ਅੰਦਰ ਮੁਬਤਲਾ ਏ, ਦੁੱਖੜੇ ਦੇ ਅੰਦਰ ਮੁਬਤਲਾ ਏ, ਕਿਉਂ ਨਾ ਹੋਵੇ ਕਿ ਮੈਂ ਤੈਨੂੰ ਆਸਮਾਨਾਂ 'ਤੇ ਬੁਲਾ ਲਵਾਂ, ਤੇਰੇ ਦੁੱਖ ਦੂਰ ਹੋ ਜਾਣਗੇ। ਦੁਨੀਆ 'ਤੇ ਹਿਸਾਬ ਲਾ ਲਓ, ਜਦੋਂ ਬੰਦੇ ਨੂੰ ਕੋਈ ਪਰੇਸ਼ਾਨੀ ਹੋਵੇ ਨਾ, ਬੰਦੇ ਨੂੰ ਕੋਈ ਤਕਲੀਫ ਹੋਵੇ, ਕੋਈ ਟੈਨਸ਼ਨ ਹੋਵੇ ਬੰਦੇ ਨੂੰ, ਬੰਦਾ ਜਨਾਬ ਇਕੱਲਾ ਬੈਠਾ ਐਵੇਂ ਸੋਚੀ ਜਾਂਦਾ, ਐਵੇਂ ਸੋਚੀ ਰੱਖਦਾ, ਕੋਈ ਪਿਆਰਾ ਸੱਜਣ, ਕੋਈ ਯਾਰ ਆ ਜਾਏ, ਸਮਝਦਾਰ ਜਿਹੜੇ ਸੱਜਣ ਹੋਇਆ ਕਰਦੇ ਨੇ, ਆਪਣੇ ਸੱਜਣਾਂ ਦੇ ਚਿਹਰੇ ਪੜ੍ਹ ਲਿਆ ਕਰਦੇ ਨੇ, ਉਹ ਜਨਾਬ ਜਦੋਂ ਯਾਰ ਉਠਾ ਕਰਕੇ ਆਪਣੇ ਯਾਰ ਨੂੰ ਲੈ ਕੇ ਅਤੇ ਬਾਹਰ ਗਲੀ ਬਾਜ਼ਾਰ ਪਾਰਕ ਦੇ ਅੰਦਰ ਚਲਾ ਜਾਵੇ, ਫਿਰ ਉਸ ਬੰਦੇ ਦੀ ਟੈਨਸ਼ਨ ਦੂਰ ਹੋ ਜਾਇਆ ਕਰਦੀ, ਜ਼ਿਹਨ ਫਰੈਸ਼ ਹੋ ਜਾਂਦਾ। ਇੱਧਰੋਂ ਅੱਲਾਹ ਨੇ ਆਖਿਆ ਕਿ ਮੇਰਾ ਨਬੀ ਤਾਂ ਅੱਜ ਪਰੇਸ਼ਾਨ ਨਜ਼ਰ ਆਉਂਦਾ, ਮੈਂ ਕਿਉਂ ਨਾ ਹੋਵਾਂ ਕਿ ਆਪਣੇ ਨਬੀ ਨੂੰ ਸੈਰ ਆਸਮਾਨ ਦੀ ਕਰਾ ਦੇਵਾਂ ਅਤੇ ਮੇਰੇ ਨਬੀ ਦੇ ਦੁੱਖ ਅਤੇ ਤਕਲੀਫਾਂ ਪਰੇਸ਼ਾਨੀਆਂ ਦੂਰ ਹੋ ਜਾਣ। ਨਾਲੇ ਅੱਲਾਹ ਨੇ ਵਾਅਦਾ ਜੋ ਕੀਤਾ ਸੀ ਕਿ ਜਦੋਂ ਜਨਾਬੇ ਅਬਦੁੱਲਾ ਦੁਨੀਆ ਤੋਂ ਚਲੇ ਗਏ, ਮੈਂ ਪਿਛਲੇ ਜੁਮੇ ਬਿਆਨ ਕਰ ਰਿਹਾ ਸਾਂ, ਨਬੀ ਪਾਕ ਅਲੈਹਿ ਸਲਾਤੁ ਵਸਲਾਮ ਦੇ ਵਾਲਦ ਮੁਹਤਰਮ ਜਦੋਂ ਦੁਨੀਆ ਤੋਂ ਚਲੇ ਗਏ ਨਾ, ਬੀਬੀ ਆਮੀਨਾ ਵਿਚਾਰੀ ਬੜਾ ਰੋਵੇ, ਬੜੀ ਪਰੇਸ਼ਾਨ, ਬੜੀ ਗਮਜ਼ਦਾ। ਬੀਬੀ ਆਮੀਨਾ ਆਖੇ ਕਿ ਜਦੋਂ ਲੋਕਾਂ ਦੇ ਬਾਪ ਵੇਖੇ ਨਾ ਕਿ ਆਪਣੇ ਆਪਣੇ ਬੱਚਿਆਂ ਨੂੰ ਉਂਗਲੀਆਂ ਦੇ ਨਾਲ ਲਗਾਇਆ ਅਤੇ ਬੱਚਿਆਂ ਨੂੰ ਸੈਰਾਂ ਪੇ ਕਰਾਉਂਦੇ ਨੇ, ਅਤੇ ਬੀਬੀ ਆਮੀਨਾ ਦੀ ਆਹੀ ਨਿਕਲ ਗਈ, ਰੋ ਕਰਕੇ ਆਉਂਦੀਆਂ ਨੇ, ਯਾ ਅੱਲਾ ਸੋਹਣਿਆ ਤੇਰਾ ਕੀ ਜਾਂਦਾ ਜੇ ਮੇਰੇ ਮੁਹੰਮਦ ਦਾ ਬਾਪ ਵੀ ਦੁਨੀਆ 'ਤੇ ਜ਼ਿੰਦਾ ਰਹਿੰਦਾ? ਮੇਰੇ ਰੱਬ ਨੇ ਪੁੱਛਿਆ, ਆਮੀਨਾ ਤੂੰ ਕੀ ਕਰਨਾ ਸੀ? ਫਰਮਾਇਆ, ਯਾ ਅੱਲਾ ਸੋਹਣਿਆ ਮੇਰਾ ਵੀ ਦਿਲ ਕਰਦਾ, ਮੇਰੇ ਵੀ ਦਿਲ ਅੰਦਰ ਹਸਰਤ ਏ ਕਿ ਮੇਰੇ ਮੁਹੰਮਦ ਦਾ ਬਾਪ ਜ਼ਿੰਦਾ ਹੁੰਦਾ ਅਤੇ ਮੇਰੇ ਸੋਹਣੇ ਮੁਹੰਮਦ ਨੂੰ ਗਲੀਆਂ ਦੇ ਅੰਦਰ ਸੈਰਾਂ ਕਰਾਉਂਦਾ। ਅੱਲਾ ਨੇ ਆਖਿਆ, ਆਮਨਾ ਪਰੇਸ਼ਾਨ ਨਾ ਹੋ, ਆਮਨਾ ਘਬਰਾ ਨਾ, ਕੋਈ ਬਾਪ ਆਪਣੇ ਪੁੱਤਰ ਨੂੰ ਲਾਹੌਰ ਦੀ ਸੈਰ ਕਰਾਏਗਾ, ਕੋਈ ਬਾਪ ਆਪਣੇ ਪੁੱਤਰ ਨੂੰ ਜਨਾਬ ਇੰਗਲੈਂਡ ਫਲਸਤੀਨ ਦੀ ਸੈਰ ਕਰਾਏਗਾ, ਕੋਈ ਬਾਪ ਆਪਣੇ ਬੇਟੇ ਨੂੰ ਕਿਤੋਂ ਦੀ ਸੈਰ ਕਰਾਉਂਦਾ ਹੋਏਗਾ, ਸੱਜਣ ਆਪਣੇ ਸੱਜਣ ਨੂੰ ਬਾਹਰਲੇ ਇਲਾਕਿਆਂ ਦੀਆਂ ਸੈਰਾਂ ਕਰਾਉਂਦਾ ਹੋਏਗਾ, ਕੋਈ ਸੱਜਣ ਆਪਣੇ ਯਾਰਾਂ ਨੂੰ ਮਹਿੰਗੀ ਤੋਂ ਮਹਿੰਗੀ ਪਾਰਕ ਅੰਦਰ ਲੈ ਕੇ ਜਾਂਦਾ ਹੋਏਗਾ। ਸੋਹਣਿਆ ਤੇਰੀ ਅਜ਼ਮਤ ਤੋਂ ਕੁਰਬਾਨ ਜਾਵਾਂ, ਮੇਰੇ ਨਬੀ ਦੇ ਯਾਰ ਨੇ ਅਗਰ ਸੈਰ ਕਰਾਈਏ ਤੇ ਸੱਤਾ ਆਸਮਾਨਾਂ ਦੀ ਸੈਰ ਕਰਾ ਕੇ ਰੱਖ ਦਿੱਤੀ ਹੈ। ਕੈਸਾ ਯਾਰ ਹੈ ਮੇਰੇ ਨਬੀ ਦਾ? ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਨੇ ਜਦੋਂ ਬਚਪਨ ਦੇ ਅੰਦਰ ਬੀਬੀ ਆਮੀਨਾ ਰੋਂਦੀ, ਅੱਲਾ ਨੇ ਆਖਿਆ, ਆਮੀਨਾ ਪਰੇਸ਼ਾਨ ਨਾ ਹੋ, ਅਗਰ ਤੇਰੇ ਬੱਚੇ ਨੂੰ ਖਿਲੌਣਿਆਂ ਦੀ ਜ਼ਰੂਰਤ ਪੈ ਜਾਏਗੀ ਤੇ ਆਸਮਾਨ ਦੇ ਚੰਨ ਨੂੰ ਮੈਂ ਤੇਰੇ ਬੱਚੜੇ ਵਾਸਤੇ ਖਿਲੌਣਾ ਬਣਾ ਦਿਆਂਗਾ, ਅਗਰ ਤੇਰੇ ਬੱਚੇ ਨੂੰ ਸੈਰ ਦੀ ਜ਼ਰੂਰਤ ਪੈ ਜਾਏਗੀ, ਮੈਂ ਕਾਇਨਾਤ ਦਾ ਰੱਬ ਤੇਰੇ ਬੱਚੜੇ ਨੂੰ ਆਸਮਾਨ ਦੀਆਂ ਸੈਰਾਂ ਕਰਾ ਦਿਆਂਗਾ। ਸੈਰਾਂ ਕਿਵੇਂ ਕਰਕੇ ਕਰਾਈਆਂ? ਮਿਰਾਜ
ਇੱਕ ਲੱਖ 24,000 ਪੈਗੰਬਰ ਆਏ ਇਸ ਦੁਨੀਆਂ 'ਤੇ। ਹਰ ਪੈਗੰਬਰ ਨੂੰ ਮਿਰਾਜ ਕਰਾਇਆ ਅੱਲਾ ਨੇ, ਹਰ ਨਬੀ ਨੂੰ ਮਿਰਾਜ ਕਰਾਇਆ ਭੁਲੇਖੇ ਦੇ ਅੰਦਰ, ਕਿ ਸਿਰਫ ਆਖਰੀ ਨਬੀ ਨੂੰ ਮਿਰਾਜ ਕਰਾਇਆ ਹੈ। ਹਰ ਨਬੀ ਨੂੰ ਮਿਰਾਜ ਕਰਾਇਆ ਅੱਲਾ ਨੇ, ਲੇਕਿਨ ਹਰ ਨਬੀ ਨੂੰ 1,24,000 ਪੈਗੰਬਰਾਂ ਨੂੰ ਮਿਰਾਜ ਕਰਾਇਆ, ਅਤੇ ਸਿਰਫ ਜ਼ਮੀਨ ਦਾ ਮਿਰਾਜ ਕਰਾਇਆ। ਨਬੀ ਮੂਸਾ ਨੂੰ ਮਿਰਾਜ ਕਰਾਇਆ, ਕੋਹੇ ਤੂਰ ਦਾ ਮਿਰਾਜ ਕਰਾਇਆ। ਮਿਰਾਜ ਦਾ ਮਾਇਨਾ ਹੁੰਦਾ ਕਿ ਜਿੱਥੇ ਅੱਲਾ ਆਪਣੇ ਯਾਰ ਨੂੰ ਅਲੈਦਾ ਬਣਾ ਕੇ ਖੁਫੀਆ ਗੱਲਾਂ ਕਰਨਾ ਚਾਹੇ, ਆਪਣੇ ਯਾਰ ਦੇ ਨਾਲ ਅੱਲਾ ਪਿਆਰ ਦੀਆਂ ਗੱਲਾਂ ਕਰਨਾ ਚਾਹੇ, ਅੱਲਾ ਰਾਜ਼ ਦੀਆਂ ਗੱਲਾਂ ਕਰਨਾ ਚਾਹੇ, ਉਹਨੂੰ ਆਖਿਆ ਜਾਂਦਾ ਮਿਰਾਜ। ਅੱਲਾ ਨੇ ਹਰ ਨਬੀ ਨੂੰ ਮਿਰਾਜ ਕਰਾਇਆ ਹੈ। ਕਿਸੇ ਨੂੰ ਮਿਰਾਜ ਆਪਣੇ ਘਰ ਦੇ ਅੰਦਰ, ਨਬੀ ਇਬਰਾਹੀਮ ਖਲੀਲੁੱਲਾਹ ਨੂੰ ਮਿਰਾਜ ਕਰਾਇਆ ਅਤੇ ਅੱਲਾ ਨੇ ਬੈਤੁੱਲਾਹ ਦੇ ਅੰਦਰ ਕਰਾਇਆ। ਨਬੀ ਇਸਮਾਇਲ ਜ਼ਬੀਹੁੱਲਾਹ ਨੂੰ ਅੱਲਾ ਨੇ ਮਿਰਾਜ ਕਰਾਇਆ ਅਤੇ ਜਨਾਬ ਆਪਣੇ ਮਾਬਦ ਖਾਨੇ ਦੇ ਅੰਦਰ ਕਰਵਾਇਆ। ਹਰ ਨਬੀ ਨੂੰ, ਅਗਰ ਜਨਾਬ ਕਿਸੇ ਪੈਗੰਬਰ ਨੂੰ ਵੀ ਅੱਲਾ ਨੇ ਮਿਰਾਜ ਕਰਾਇਆ ਅਤੇ ਜ਼ਮੀਨ 'ਤੇ ਕਰਾਇਆ, ਮੁੱਕਦੀ ਮਕਾ ਦੀਆਂ ਗੱਲ ਕੰਨੀ ਲਾ ਦੀਆਂ, ਅਗਰ ਤੇਰੇ ਅਤੇ ਮੇਰੇ ਨਬੀ ਦੀਆਂ ਵਾਰੀਆਂ ਆਈਆਂ, ਆਮਿਨਾ ਦੇ ਲਾਲ ਦੀਆਂ ਵਾਰੀਆਂ ਆਈਆਂ, ਅਬਦੁੱਲਾ ਦੇ ਲਖ ਦੇ ਜਿਗਰ ਦੀਆਂ ਵਾਰੀਆਂ ਆਈਆਂ, ਯਾਸੀਨ ਦੀਆਂ ਸਰਦਾਰੀਆਂ ਵਾਲੇ ਦੀਆਂ ਵਾਰੀਆਂ ਆਈਆਂ, ਵਜ਼ੂਹਾ ਦੇ ਚਿਹਰੇ ਵਾਲੇ ਦੀਆਂ ਵਾਰੀਆਂ ਆਈਆਂ, ਅਲਮ ਨਸ਼ਰਹ ਲਕਾ ਸਦਰਕ ਦੇ ਸੀਨੇ ਵਾਲੇ ਦੀਆਂ ਵਾਰੀਆਂ ਆਈਆਂ। ਅੱਲਾ ਨੇ ਗਵਾਰਾ ਹੀ ਨਹੀਂ ਕੀਤਾ ਕਿ ਦੂਸਰੇ ਨਬੀਆਂ ਜੈਸਾ ਹੋ ਜਾਏਗਾ। ਅੱਲਾ ਨੇ ਤੇ ਮੇਰੇ ਨਬੀ ਨੂੰ ਹਰ ਨਬੀ ਤੋਂ, ਹਰ ਵਲੀ ਤੋਂ, ਹਰ ਇਨਸਾਨ ਤੋਂ, ਹਰ ਬਸ਼ਰ ਤੋਂ, ਅੱਲਾ ਨੇ ਮੇਰੇ ਨਬੀ ਨੂੰ ਆਲਾ ਤੇ ਉੱਚਾ ਬਣਾਇਆ। ਅੱਲਾ ਨੇ ਸੋਚਿਆ ਜੇ ਮੈਂ ਮੁਹੰਮਦ ਕਰੀਮ ਨੂੰ ਵੀ ਜ਼ਮੀਨ ਦੀ ਸੈਰ ਕਰਾ ਦਿੱਤੀ, ਜ਼ਮੀਨ ਦੀ ਮਿਰਾਜ ਕਰਾ ਦਿੱਤੀ, ਫਿਰ ਇਹਨਾਂ ਦੇ ਅੰਦਰ ਫਰਕ ਨਹੀਂ ਹੋਏਗਾ। ਅੱਲਾ ਨੇ ਆਖਿਆ ਜਿਬਰੀਲ ਜਾ ਮੇਰੇ ਸੋਨੇ ਨੂੰ ਲੈ ਕਰਕੇ ਤੇ ਆਸਮਾਨ ਤੇ ਆ ਜਾ। ਕਿਤਨਾ ਸ਼ਾਨ ਹੈ ਮੇਰੇ ਨਬੀ ਦਾ, ਕਿਤਨਾ ਮੁਕਾਮ ਹੈ ਮੇਰੇ ਨਬੀ ਦਾ। ਅੱਲਾ ਨੇ ਦੱਸਿਆ ਕਿ ਆਦਮ ਵੀ ਅੱਲ ਹੈ, ਮੂਸਾ ਵੀ ਅੱਲ ਹੈ, ਈਸਾ ਵੀ ਅੱਲ ਹੈ, ਨੂਹ ਵੀ ਅੱਲ ਹੈ, ਯੂਨਸ ਵੀ ਅੱਲ ਹੈ, ਯੂਸਫ ਵੀ ਅੱਲ ਹੈ, ਹੂਦ ਵੀ ਅੱਲ ਹੈ, ਲੂਤ ਵੀ ਅੱਲ ਹੈ, ਆਦਮ ਵੀ ਅੱਲ ਹੈ, ਮੇਰਾ ਹਰ ਇੱਕ ਨਬੀ ਅੱਲ ਹੈ, ਲੇਕਿਨ ਇਹਨਾਂ ਸਾਰਿਆਂ ਦੇ ਅੰਦਰੋਂ ਆਮੀਨਾ ਦਾ ਲਾਲ ਅੱਲ ਹੈ। ਕਿਸ ਤਰ੍ਹਾਂ ਕਰਕੇ ਅੱਲ ਹੈ? ਆਓ ਲੋਕੋ ਜ਼ਰਾ ਤਵੱਜੋ ਕਰਦੀਆਂ ਜਾਣਾ, ਗੌਰ ਕਰਦੀਆਂ ਜਾਣਾ, ਅੱਲਾਹ ਰੱਬੁਲ ਆਲਮੀਨ ਦਾ ਕੁਰਾਨ ਔਰ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਦਾ ਫਰਮਾਨ ਸੁਣਦੀਆਂ ਜਾਣਾ, ਦਿਲ ਲੱਗੀ ਔਰ ਦਿਲ ਜਮੀ ਦੇ ਨਾਲ ਸਮਾਤ ਫਰਮਾਣਾ। ਦੁਆ ਕਰੋ ਕਿ ਜੋ ਕੁਝ ਮੈਂ ਬਿਆਨ ਕਰਾਂ, ਅੱਲਾਹ ਰੱਬੁਲ ਆਲਮੀਨ ਮੈਨੂੰ ਹੱਕ ਔਰ ਸੱਚ ਬਿਆਨ ਕਰਨ ਦੀ ਤੌਫੀਕ ਅਤਾ ਫਰਮਾਏ। ਅਜ਼ੀਜ਼ਾ ਨੇ ਮਨ ਆ ਮੇਰੇ ਮੁਸਲਮਾਨ ਵੀਰਾ, ਰੱਬ ਦੇ ਨਬੀ, ਜੱਗ ਦੇ ਨਬੀ, ਕੈਸਾ ਨਬੀ ਜਿੰਦੇ ਜਿਹਾ ਜੱਗ ਤੇ ਆਇਆ ਕੋਈ ਨਹੀਂ, ਰੱਬ ਨੇ ਬਣਾਇਆ ਕੋਈ ਨਹੀਂ, ਕੈਸੀਆਂ ਸ਼ਾਨਾਂ ਵਾਲਾ ਨਬੀ, ਬੜੀ ਸ਼ਾਨ ਵਾਲਾ, ਉਹ ਬੜੀ ਆਨ ਵਾਲਾ, ਭਲੇ ਬਾਗ ਵਾਲਾ, ਭਲੇ ਰਾਜ ਵਾਲਾ, ਲੜ ਲੱਗਿਆਂ ਦੀ ਉਹ ਲਾਜ ਵਾਲਾ, ਬੜੀ ਸ਼ਾਨ ਵਾਲਾ ਨਬੀ ਏ। ਅੱਲਾ ਨੇ ਫਰਮਾਇਆ ਐ ਮੇਰੇ ਮਹਿਬੂਬ ਨਬੀ ਅਲੀ ਸਲਾਤੁ ਵਸਲਾਮ ਜੀ, ਇਹਨਾਂ ਨੂੰ ਐਲਾਨ ਫਰਮਾ ਦਿਓ। ਯਾ ਅੱਲਾ ਸੁਣਿਆ ਕਾਹਦਾ ਐਲਾਨ ਫਰਮਾ ਦਿਆਂ? ਫਰਮਾਇਆ ਸੁਬਹਾਨ ਅੱਲਜ਼ੀ ਅਸਰਾ ਬੀ ਅਬਦੀ ਲੈਲਾ ਮਿਨਲ ਮਸਜਿਦਿਲ ਹਰਾਮੀ ਇਲਲ ਮਸਜਿਦਿਲ ਅਕਸਾ ਅੱਲਜ਼ੀ ਬਾਰਕਨਾ ਹੌਲਹੂ ਲਿਨੁਰੀਯਹੂ ਮਿਨ ਆਯਾਤਿਨਾ ਇਨਹੁ ਹੁਵਸ ਸਮੀਉਲ ਬਸੀਰ। ਅੱਲਾ ਨੇ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਨੂੰ, ਨਬੀ ਪਾਕ ਅਲੈਹਿ ਸਲਾਤੁ ਵਸਲਾਮ ਨੂੰ ਅੱਲਾ ਨੇ ਆਸਮਾਨਾਂ ਦੀ ਸੈਰ ਕਰਾ ਦਿੱਤੀ ਗਈ। ਮਿਰਾਜ ਦਾ ਵਾਕਿਆ ਬਿਆਨ ਕਰਨਾ ਚਾਹੁੰਦਾ ਅਹਿਲੇ ਗਾਉਂਦਿਆ ਵਾਸੀਆ, ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਨੂੰ ਕਿੰਜ ਕਰਕੇ ਮਿਰਾਜ ਕਰਾਇਆ? ਮੇਰੇ ਨਬੀ ਸੈਰ ਕਰਨ ਤੇ ਚਲੇ ਗਏ ਨੇ, ਲੇਕਿਨ ਵਜ੍ਹਾ ਕੀ ਬਣੀ ਏ? ਗੱਲ ਕੀ ਬਣੀ ਏ? ਇਹ ਬਹਾਨਾ ਕੀ ਬਣਿਆ? ਯਾਰ ਪਤਾ ਹੈ ਨਾ, ਜਦੋਂ ਵੀ ਕੋਈ ਕੰਮ ਹੋ ਜਾਵੇ ਉਸ ਕੰਮ ਦਾ ਕੋਈ ਨਾ ਕੋਈ ਬਹਾਨਾ ਜ਼ਰੂਰ ਬਣਿਆ ਕਰਦਾ ਹੈ, ਉਸ ਕੰਮ ਦੀ ਵਜ੍ਹਾ ਕੋਈ ਨਾ ਕੋਈ ਜ਼ਰੂਰ ਹੋਇਆ ਕਰਦੀ ਹੈ। ਲੇਕਿਨ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਨੂੰ ਅੱਲਾ ਨੇ ਮਿਰਾਜ ਕਰਾਇਆ ਵੇ, ਇਸ ਮਿਰਾਜ ਦਾ ਬਹਾਨਾ ਕੀ ਬਣਿਆ ਵੇ? ਇਸ ਮਿਰਾਜ ਦੀ ਵਜੂਹਾਤ ਕੀ ਬਣੀ ਗਏ? ਮੈਂ ਇਨਸ਼ਾਅੱਲਾ ਸਟੈਪ ਬਾਈ ਸਟੈਪ ਬਿਆਨ ਕਰਦਾ ਚਲਾ ਜਾਵਾਂਗਾ, ਤਵੱਜੋ ਕਰਦੀਆਂ ਜਾਣਾ, ਗੌਰ ਕਰ
ਕਰ ਦਿਆਂ ਜਾਣ ਆਓ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਨਾਉ ਬੈਤੁੱਲਾ ਦੇ ਅੰਦਰ ਮੇਰੇ ਨਬੀ ਨੇ ਐਲਾਨ ਕਰ ਦਿੱਤਾ ਕੋਲੋ ਲਾ ਇਲਾਹਾ ਇਲੱਲਾ ਲੋਗੋ ਜਹੰਨਮ ਤੋਂ ਬਚ ਜਾਵੋ ਜੰਨਤ ਵੱਲੇ ਆ ਜਾਵੋ ਜਹੰਨਤ ਦੇ ਰਾਸਤੇ ਨੂੰ ਛੋੜ ਦੇਵੋ ਜੰਨਤ ਦੇ ਰਾਸਤਾ ਇਖਤਿਆਰ ਕਰ ਲਵੋ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਨੇ ਆਖਿਆ ਐ ਮੱਕੇ ਵਾਲਿਓ ਗਲਤ ਰਾਸਤੇ ਛੋੜ ਦੇਵੋ ਸਿੱਧੇ ਰਸਤਿਆਂ ਵੱਲੇ ਆ ਜਾਵੋ ਨਾ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਨੇ ਜਦੋਂ ਇੰਜ ਕਰਕੇ ਐਲਾਨ ਕਰ ਦਿੱਤਾ ਇਹਨਾਂ ਨੇ ਮੇਰੇ ਪੈਗੰਬਰ ਨੂੰ ਪਕੜ ਲਿਆ ਵੇ ਮੇਰੇ ਨਬੀ ਤੇ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ ਮੇਰੇ ਨਬੀ ਤੇ ਜ਼ਿਆਦਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਦੇ ਹੱਤਾਂ ਕੇ ਮੇਰੇ ਪੈਗੰਬਰ ਦੇ ਅੱਗੋਂ ਕੋਈ ਬੋਲ ਕਰਕੇ ਆਂਦਾ ਮੁਹੰਮਦ ਤੇ ਮਜਨੂ ਲੱਗਦਾ ਮੁਹੰਮਦ ਤੇ ਜਾਦੂਗਰ ਲੱਗਦਾ ਅਸਤਗਫਿਰੁੱਲਾ ਮੁਹੰਮਦ ਤੇ ਵੈਸੇ ਦੀਵਾਨਾ ਹੋ ਗਿਆ ਵੇ ਕੋਈ ਆਂਦਾ ਮੁਹੰਮਦ ਤੇ ਮੈਨੂੰ ਪਾਗਲ ਪਿਆ ਲੱਗਦਾ ਅਸਤਗਫਿਰੁੱਲਾ ਮਾਜ਼ੱਲਾ ਤੇਰੇ ਮੇਰੇ ਨਬੀ ਦੇ ਬਾਰੇ ਦੇ ਅੰਦਰ ਇਹ ਮੱਕੇ ਦੇ ਲੋਕ ਬੜੀਆਂ ਅਜੀਬ ਅਜੀਬ ਗੱਲਾਂ ਪੇ ਕਰਦੇ ਨੇ ਇਹ ਗੱਲਾਂ ਕਰਦੀਆਂ ਕਰਦੀਆਂ ਕੋਈ ਬੋਲ ਕਰਕੇ ਆਂਦਾ ਮੁਹੰਮਦ ਜਿਸ ਜੰਨਤ ਤੇ ਸਾਨੂੰ ਪਿਆ ਦੱਸਦਾ ਵੇ ਜਿਸ ਜੰਨਤ ਦੀਆਂ ਗੱਲਾਂ ਸਾਨੂੰ ਪਿਆ ਦੱਸਦਾ ਕਿਆ ਤੂੰ ਜੰਨਤ ਵੇਖੀਏ ਜਾਂ ਕੋਈ ਨਾ ਜਿਸ ਜਹੰਨਮ ਤੂੰ ਸਾਨੂੰ ਪਿਆ ਡਰਾਨਾ ਕਿਆ ਉਹ ਜਹੰਨਮ ਤੂੰ ਵੇਖੀਏ ਜਾਂ ਕੋਈ ਨਾ ਐਵੇਂ ਸਾਨੂੰ ਡਰਾਈ ਜਾਣਾ ਵੇ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਬੜੇ ਪਰੇਸ਼ਾਨ ਨੇ ਖਾਸ ਕਰ ਇਹਨਾਂ ਦਿਨਾਂ ਦੇ ਅੰਦਰ ਤੇਰਾ ਮੇਰਾ ਨਬੀ ਇਤਨਾ ਪਰੇਸ਼ਾਨ ਏ ਮੇਰੇ ਪੈਗੰਬਰ ਨੂੰ ਰਾਤ ਨੂੰ ਨੀਂਦਰਾਂ ਨਹੀਂ ਆਉਂਦੀਆਂ ਅਗਰ ਚਾਰ ਪਾਈ ਤੇ ਲੇਟਦੇ ਨੇ ਮੇਰੇ ਪੈਗੰਬਰ ਨੂੰ ਨੀਂਦਰਾਂ ਨਹੀਂ ਆਉਂਦੀਆਂ ਨਬੀ ਪਾਕ ਦੇ ਸਾਹਮਣੇ ਅਗਰ ਖਾਣਾ ਆਉਂਦਾ ਵੇ ਮੇਰੇ ਪੈਗੰਬਰ ਨੂੰ ਖਾਣਾ ਚੰਗਾ ਨਹੀਂ ਲੱਗਦਾ ਅਗਰ ਪਾਣੀ ਆਉਂਦਾ ਤੇ ਪੀਣਾ ਚੰਗਾ ਨਹੀਂ ਲੱਗਦਾ ਮੇਰੇ ਪੈਗੰਬਰ ਬੜੇ ਪਰੇਸ਼ਾਨ ਤੇ ਬੜੇ ਗਮਗੀਨ ਨੇ ਨਬੀ ਰਹਿਮਤ ਇਹ ਸੋਚਦੇ ਪਏ ਨੇ ਇਹ ਮੱਕੇ ਵਾਲਿਆਂ ਨੂੰ ਤਬਲੀਗ ਕਰਾਂ ਤੇ ਕਿੰਜ ਕਰਕੇ ਕਰਾਂ ਇਹ ਮੱਕੇ ਵਾਲਿਆਂ ਨੂੰ ਸਮਝਾਵਾਂ ਤੇ ਕਿੰਜ ਸਮਝਾਵਾਂ ਮੇਰੇ ਨਬੀ ਬੜੇ ਪਰੇਸ਼ਾਨ ਨੇ ਇਧਰੋਂ ਆਸਮਾਨ ਤੇ ਅੱਲਾ ਫਰਮਾਉਂਦੇ ਨੇ ਜਿਬਰੀਲ ਜੀ ਰੱਬੇ ਜਰੀਲ ਕੀ ਹੁਕਮ ਏ ਫਰਮਾਇਆ ਜਿਬਰੀਲ ਮੇਰੇ ਕੋਲ ਆ ਜਾ ਜੀ ਅੱਲਾ ਜੀ ਕੀ ਆ ਡਰੇ ਫਰਮਾਇਆ ਜਿਬਰੀਲ ਮੈਨੂੰ ਇੱਕ ਮਸ਼ਵਰਾ ਤੇ ਦੇਣਾ ਕਿਆ ਇੰਜ ਨਾ ਕਰੀਏ ਕਿ ਮੈਂ ਆਪਣੇ ਨਬੀ ਨੂੰ ਮਿਰਾਜ ਹੀ ਕਰਵਾ ਦੇਵਾਂ ਮੈਨੂੰ ਮੇਰਾ ਨਬੀ ਬੜਾ ਪਰੇਸ਼ਾਨ ਨਜ਼ਰ ਪਿਆ ਆਉਂਦਾ ਮੈਨੂੰ ਮੇਰਾ ਨਬੀ ਬੜਾ ਦੁਖੀ ਨਜ਼ਰ ਪਿਆ ਆਉਂਦਾ ਮੇਰੇ ਨਬੀ ਦੀਆਂ ਤਬੀਅਤਾਂ ਬੜੀਆਂ ਮੈਨੂੰ ਖਰਾਬ ਨਜ਼ਰ ਆਉਂਦੀਆਂ ਨੇ ਜਬਰੀਲ ਕਿਉਂ ਨਾ ਹੋਵੇ ਕਿ ਮੈਂ ਮਿਰਾਜ ਕਰਾ ਦੇਵਾਂ ਮੈਂ ਸੱਤਾਂ ਆਸਮਾਨਾਂ ਦੀ ਸੈਰ ਕਰਾ ਦੇਵਾਂ ਹੋ ਸਕਦਾ ਹੈ ਮੇਰੇ ਨਬੀ ਦੀ ਤਬੀਅਤ ਠੀਕ ਹੋ ਜਾਵੇ ਹੋ ਸਕਦਾ ਹੈ ਮੇਰੇ ਨਬੀ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਵਣ ਜਨਾਬੇ ਜਬਰੀਲ ਫਰਮਾਉਂਦੇ ਨੇ ਅੱਲਾ ਜਿਵੇਂ ਤੁਹਾਡੀ ਮਰਜ਼ੀ ਹੈ ਉਵੇਂ ਕਰ ਲਵੋ ਅੱਲਾ ਰੱਬੁਲ ਆਲਮੀਨ ਫਰਮਾਉਂਦੇ ਨੇ ਐ ਮੇਰੇ ਜਬਰੀਲ ਜਾ ਚਲਾ ਜਾਣਾ ਜ਼ਮੀਨ ਤੇ ਜਾ ਕਰਕੇ ਤੇ ਮੇਰੇ ਮੁਹੰਮਦ ਨੂੰ ਉਠਾ ਕੇ ਲੈ ਆ ਸੱਲੱਲਾਹੁ ਅਲੈਹਿ ਵਾਲੀ ਵਸੱਲਮ ਅੱਲਾ ਫਰਮਾਉਂਦੇ ਨੇ ਕਿ ਜਬਰੀਲ ਜ਼ਮੀਨ ਤੇ ਚਲਾ ਜਾ ਤੇ ਜਾ ਕੇ ਤੇ ਮੇਰੇ ਸੋਹਣੇ ਨੂੰ ਉਠਾ ਕੇ ਲੈ ਆ ਯਾ ਅੱਲਾ ਕਿੰਜ ਉਠਾ ਕੇ ਲਿਆਵਾਂ ਫਰਮਾਇਆ ਕਿ ਜਬਰੀਲ ਮੇਰੇ ਨਬੀ ਦੇ ਨਾਲ ਹਰ ਟਾਈਮ ਸਦੀਕ ਰਹਿੰਦਾ ਹੈ ਫਰੂਕ ਰਹਿੰਦਾ ਹੈ ਸੱਜਿਆਂ ਨੂੰ ਵੀ ਪਤਾ ਨਾ ਲੱਗੇ ਅਤੇ ਖੱਬਿਆਂ ਨੂੰ ਵੀ ਪਤਾ ਨਾ ਲੱਗੇ ਨਾ ਸਦੀਕ ਉੱਠੇ ਅਤੇ ਨਾ ਫਰੂਕ ਉੱਠੇ ਜਨਾਬ ਜਾ ਚਲਾ ਜਾ ਜਾ ਕਰਕੇ ਅਤੇ ਮੇਰੇ ਨਬੀ ਨੂੰ ਇਕੱਲੇ ਨੂੰ ਉਠਾ ਕਰਕੇ ਲੈ ਆ ਫਰਮਾਇਆ ਯਾ ਅੱਲਾ ਉਠਾ ਤਾਂ ਮੈਂ ਲਿਆਵਾਂਗਾ ਲੇਕਿਨ ਕਿਸ ਅੰਦਾਜ਼ ਨਾਲ ਉਠਾਵਾਂ ਔਲੋ ਗੁਜ਼ਰਾ ਤਵੱਜੋ ਕਰਦਿਆਂ ਜਾਣਾ ਗੌਰ ਕਰਦਿਆਂ ਜਾਣਾ ਮੈਂ ਅਜੇ ਅੱਜ ਹੀ ਮੁਤਾਲਿਆ ਕਰਦਾ ਪਿਆ ਸਾਂ ਇੱਕ ਰਵਾਇਤ ਦੇ ਅੰਦਰ ਆਉਂਦਾ ਹੈ ਜਨਾਬੇ ਜਬਰੀਲ ਨੇ ਮੇਰੇ ਨਬੀ ਦੀਆਂ ਤਲੀਆਂ ਨੂੰ ਚੁੰਮਿਆ ਮੇਰੇ ਨਬੀ ਬੇਦਾਰ ਹੋ ਜਾਂਦੇ ਨੇ ਮੇਰੇ ਨਬੀ ਦੇ ਪੈਰਾਂ 'ਤੇ ਬੋਸਾ ਕਰ ਦਿੰਦੇ ਨੇ ਮੇਰੇ ਨਬੀ ਦੀਆਂ ਅੱਖੀਆਂ ਖੁੱਲ੍ਹ ਜਾਂਦੀਆਂ ਨੇ ਇੱਕ ਰਵਾਇਤ ਦੇ ਮੁਤਾਬਕ ਆਉਂਦਾ ਹੈ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਦੇ ਕੋਲ ਜਬਰੀਲ ਨੇ ਆ ਕੇ ਪਰ ਦੀ ਹਵਾ ਦਿੱਤੀ ਏ ਮੇਰੇ ਪੈਗੰਬਰ ਬੇਦਾਰ ਹੋ ਜਾਂਦੇ ਨੇ ਮੇਰੇ ਨਬੀ ਦੀਆਂ ਅੱਖੀਆਂ ਖੁੱਲ੍ਹ ਜਾਂਦੀਆਂ ਨੇ 35 ਦੀਆਂ ਵਾਸੀਆਂ ਅੱਲਾ ਫਰਮਾਉਂਦੇ ਨੇ ਕਿ ਮੇਰੇ ਜਬਰੀਲ ਜਾਂ ਜ਼ਮੀਨ ਤੇ ਚਲਾ ਜਾਣਾ ਜਾ ਕਰਕੇ ਤੇ ਮੇਰੇ ਸੋਨੇ ਨੂੰ ਉਠਾ ਕਰਕੇ ਲੈ ਆ ਇਹਨਾਂ ਦੇ ਅੰਦਰ ਨਾ ਕੋਈ ਸੱਜੇ ਨੂੰ ਪਤਾ ਲੱਗੇ ਨਾ ਕਿਸੇ ਖੱਬੇ ਨੂੰ ਪਤਾ ਲੱਗ ਜਾਵੇ ਨਾ ਸਦੀਕ ਨੂੰ ਪਤਾ ਚੱਲੇ ਤੇ ਨਾ ਫਰੂਕ ਨੂੰ ਪਤਾ ਚੱਲ ਜਾਵੇ ਯਾ ਅੱਲਾ ਸੋਨਿਆ ਠੀਕ ਹੈ ਮੈਂ ਚਲਾ ਜਾਣਾ ਵਾ ਜਨਾਬੇ ਜਬਰੀਲ ਅਲੈਹਿ ਸਲਾਤੁ ਵਸਲਾਮ ਜ਼ਮੀਨ ਤੇ ਆਏ ਨੇ ਨਬੀ ਰਹਿਮਤ
सल्लल्लाहु अलैहि वसल्लम नु जदो बेदार कीता वे ते अहले दिल ने बड़ी प्यारी गल आखी है। अहले दिल दी तड़ रू तड़प उठी है, बोल करके आंदे ने सुते रहन सिद्दीक फारूक गोरी, सुते रहन सिद्दीक फारूक गोरी, तू फलकां ते आ जा चुप करके बुराक ते चढ़ के लैल सरा अकसानों सजा जा चुप करके सुते रहन सिद्दीक फारूक गोरी, सुते रहन सिद्दीक फारूक गोरी, बुराक ते चढ़ लैल असरा अकसानू सजा जा चुप करके, अकसा दे विच ने निशान कई। शाह जी तवज्जो कर दिया जाना, बड़ा प्यारा जुमला सुनने वाला जुमला है। अकसा दे वेच निशान ने कई जो रखे तेरे वेखन लई। अल्लाह फरमांदे ने कि सोनिया चुप करके आसमान ते आ जा, ना सिद्दीक नू पता चले ते ना फरूक नू पता चले। या अल्लाह वजह की है? फरमाया कि मेरे सोनिया मैं तेरे नाल कुछ राज दिया गल्लां करनियां। सुते रहन सिद्दीक फारूक गोरी, तू फलकां ते आ जा चुप करके, बुराक ते चढ़ लैल असरा अकसानों सजा जा चुप करके, अकसा दे विच ने निशान कई जो बनाए मैं तेरे वेखन लई। मोह चुक चुक वेंदे मुँह चुक चुक वेंदे सारे नबी ने, मुँह चुक चुक वेंदे सारे नबी ने, तू दो रकता पड़ा जा चुप करके। उची आखो सुभान अल्लाह। कई कहते ने ते कई कहते नहीं कहते, कर सर तुहाडे ते कड़ा बेतबारी बड़े जाते, धोखा करते हो ना मेरे नाल। सारे आखो उची सुभान अल्लाह। अकसा दे विच ने निशान कई जो मैं बनाए तेरे वेखन लई। मुँह चुक चुक वेंदे सारे नबी, तो रखता पड़ा जा चुप करके, उथे मार गुलाक बुराक उते जिथे कोई नबी नहीं आ सकिया, उथे आ जा चुप करके। हजे भी अद्धिया ने आखी सुभान अल्लाह। धोखा करते पे ना, एक बस में ना चोर वड़ गए, डकेट वड़ गए बस में। उन्होंने वड़ के एक बंदे नू खड़िया किया, खड़िया करके तो उन्होंने आख्या भी जो कुछ है सब कुछ कढ़ दे। उन्हें को घड़ी भी लै ली, पर्स भी लै लिया, मोबाइल भी लै लिया, सब कुछ लैके ना। तो उन्होंने कहें तेरा नाम की ना दस वे, अजीब चोर से सब कुछ लैके तो नाम पूछने लग पे, तेरा नाम की है? उन्हें आख्या जी मेरा नाम है कौसर। दूसरा बोलिया वह कहना यार कौसर अपनी भैन का ना है, तो लिहाजा इंज करो इनका नाम अपनी फैमिली के नाल रलदा है, तो इनू ना छड़ दिओ, इनका सब कुछ इनू वापस लुटा दिओ। इन्होंने घड़ी भी देती, पर्स भी देता, मोबाइल भी देता, तो दूसरी सीट पर एक बंदा होर बैठा उन्होंने खड़ा कर लिया, उन्हें को सब कुछ लै लिया, घड़ी भी पर्स भी मोबाइल भी सब कुछ लैके। उन्होंने कहते तेरा की नाम आ? वह कहता जी नाम तो मेरा मुहम्मद बशीर आ, मैं वैसे कौसर कौसर कहते हैं। हैं तुम भी मेरे दाल आते पे हो, अद्धे कहते हो तो अद्धे कहते नहीं। सारे आखो सुभान अल्लाह। रब्बुल आलमीन ने फरमाया ऐ मेरे प्यारे जिब्रील जा जमीन ते चला जाओ, जा करके मेरे नबी नू ले करके आ जाना, मेरे नबी नू रस्ते दे अंदर कोई दुख भी ना आवे, मेरे नबी नू कोई तकलीफ भी ना आवे। जनाबे जिब्रील अली सलात वसलाम आए ने, आ करके ते मेरे सोने नबी नू उठाया वे, चन नालों सोने मुखड़े नू उठा लिया वे। मेरे नबी फरमांदे ने जिब्रीला किंज आया वे, ऐ जिब्रील कोई सनेड़ा ले करके आया है? आखिया खां सोने
سنیڑا لے کر کے آیا ماں فرمایا دس جبریل کی سنیا لے کر کے آیا ہے جناب جبریل مسکرا کر کے آدھے نے سونے اگے تانو سنیڑے میں دینا سا لیکن اج تے نال رب دی محبت نے اتنا جوش مارے آوے اللہ فرماند نے جبریل اج سنیڑا تو نہیں دے کر کے آنا اج تو میرے نبی نو بس لے کر کے آنا میں اپنے نبی نو سنیا آپے دے لانگا یار کتنا رحیم تے کریم نبی ہے سوتے رہن صدیق فاروق غوری تو فلکاں تے آ جا چپ کر کے اتھے مار بلا کے براق تے جتھے کوئی نبی نہیں آ سکیا اتھے آ جا چپ کر کے تے جنت دیاں نکلن چیکاں نے تے جنت دیاں نکلن چیکانے اج رات معراج اڈیکانے او جنت دیاں نکلن چیکانے اج رات معراج اڈیکانے اللہ فرماندے نے میرے ملک تے حوراں سکدے نے میرے ملک تے حوراں سکدے نے پیاری شکل وکھا جا چپ کر کے کتنا رحیم تے کریم نبی ہوئے گا جس نبی نو اللہ فرماندے نے کہ سونیا تینو میرے فرشتے بھی ویکھن نو ترس دے پے نے کہ تے جنت دیاں حوراں بھی ترس دیاں پیاں دعا کرو اللہ سانو سارا نو اس نبی دا غلام بنا دے تے جنت دیاں نکلن چیکانے اج رات معراج اڈیکانے میرے ملک تے حوراں سکدے نے اپنی شکل وکھا جا چپ کر کے تے سدرہ تے چھڈ جبریلے نو او سدرہ تے چھڈ جبریلے نو سدرہ تے براق رنگیلے نو سدرہ تے چھڈ جبریلے نو سدرہ تے براق رنگیلے نو تے رف رف دے رف رف دے راکٹ وچ تے بہ کے باقی سفر مکا جا چپ کر کے آلو گزرا توجہ کر دیا جانا غور کر دیا جانا بھائی زید ویر توجہ کر دیا جانا نبی رحمت صلی اللہ علیہ وآلہ وسلم نو جدو جناب جبریل آ کر کے آندے نے سونے محبوبہ اللہ فرماندے نے کہ میرے سونے نو لے کر کے آ جا میں آپے اپنے سونے نو سنیاہ دے لواں گا جبریل اج تو کوئی سنیاہ نہیں دے گا لیکن اج تیریاں ڈیوٹیاں اے نے کہ تو میرے سونے نو لے کر کے میرے کول آوے گا نبی رحمت صلی اللہ علیہ وآلہ وسلم بیان کرتے ہیں میں بات مختصر کرتا چلا جاواں نبی پاک علیہ الصلوۃ والسلام فرماندے نے کہ جدو جناب جبریل علیہ الصلوۃ والسلام نے مینوں اٹھایا وے میں امے خانی دے گھر دے اندر لیٹیا سا حتیم دے اندر امے آنی دا گھر میں ایتھے لیٹیا کویا سا جناب جبریل علیہ الصلوۃ والسلام نے مینوں اٹھایا وے اٹھا کر کے جدو میں حتیم دے اندر باہر نکلیا واں سامنے ویکھیا تے اک براق نظر آئی اے اس براق دا قد کھوتے نالوں زیادہ وے تے کھچر نالوں کٹ وے نبی پاک علیہ الصلوۃ سلام فرماندے نے جبریل نے مینوں اس براق دے قریب لیندا وے میں اس براق دے قریب چلا گیا واں اس براق نے مینوں ویکھ کر کے تے ٹپنا شروع کر دتا وے مینوں دیکھ کے تے نچنا شروع کر دتا وے جناب جبریل فرماندے نے اے براقے ٹھہر جا رک جا ایویں حرکتاں نہ کرنا براقے تیرے تے آدم بھی سوار ہویا وے براقے تیرے تے نوح بھی سوار ہویا وے براقے تیرے تے یوسف بھی سوار ہویا وے تیرے تے یونس بھی سواری کردا رہیا وے تیرے تے نوح تے لوط بھی سواری کرتے رہے نے تیرے تے آدم تے زکریہ بھی سواری کرتے رہے نے تیرے تے یحییٰ بھی سواری کرتا رہا وے براقے میری گل سن لے تیرے تے 124,000 پیغمبراں نے سواری کیتی ہے لیکن اج تک انج دا نہیں سوار تیرے تے بیٹا ہوئے گا نہ کائنات دے رب نے فرمایا وے نہ اج تک تیرے تے کوئی سوار انج دا سوار ہویا ہوئے گا نہ قیامت تک کوئی سوار ہوئے گا فرمایا کہ براقے ٹھہر جا
ਇਹਨੂੰ ਆਦਮ ਤੇ ਨੂਹ ਤੇ ਈਸਾ ਤੇ ਮੂਸਾ ਯੂਸਫ ਤੇ ਯੂਨਸ ਨਾ ਸਮਝੀ। ਇਹ ਆਖਰੀ ਨਬੀ ਹੋ, ਇਹਦੇ ਜਿਹਾ ਨਾ ਅੱਜ ਤੱਕ ਤੇਰੇ ਤੇ ਬੈਠਾ ਹੀ ਹੋ ਤੇ ਨਾ ਕਿਆਮਤ ਤੱਕ ਅੱਜ ਤੋਂ ਬਾਅਦ ਤੇਰੇ ਤੇ ਕੋਈ ਬਹੇਗਾ। ਇਤਨਾ ਹਸੀਨ ਮੇਰਾ ਨਬੀ ਹੈ। ਜਨਾਬ ਜਬਰੀਲ ਅਲੈਹਿ ਸਲਾਤੁ ਵਸਲਾਮ ਨੇ ਆਖਿਆ, ਨੀ ਬੁਰਾਕੇ ਠਹਿਰ ਜਾ, ਤੈਨੂੰ ਪਤਾ ਨਹੀਂ ਲੱਗੀ ਆ ਇਹਦੇ ਤੇ ਕਿਤਨਾ ਖਸੀਨੋ ਜਮੀਲ ਨਬੀ ਬੈਠਣ ਲੱਗਾ। ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ, ਜਦੋਂ ਬੁਰਾਕ ਨੇ ਇਤਨੀਆਂ ਗੱਲਾਂ ਸੁਣੀਆਂ ਨੇ, ਬੁਰਾਕ ਦਾ ਸਾਰਾ ਜਿਸਮ ਪਾਣੀਓ ਪਾਣੀ ਹੋ ਜਾਂਦਾ ਹੈ, ਬੁਰਾਕ ਨੂੰ ਪਸੀਨਾ ਆ ਜਾਂਦਾ ਹੈ। ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ, ਮੈਂ ਵੀ ਬੁਰਾਕ ਤੇ ਸਵਾਰ ਹੋ ਜਾਂਦਾ ਵਾਂ। ਜਨਾਬ ਜਬਰੀਲ ਵੀ ਬੁਰਾਕ ਤੇ ਸਵਾਰ ਹੋ ਜਾਂਦੇ ਨੇ। ਜਨਾਬ ਜਬਰੀਲ ਨੇ ਬੁਰਾਕ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ ਵੇ, ਇਸ ਬੁਰਾਕ ਦੀ ਤੇਜ਼ ਰਫਤਾਰੀ ਇਤਨੀ ਵੇ, ਇਸ ਬੁਰਾਕ ਦੀ ਸਪੀਡ ਇਤਨੀ ਵੇ ਕਿ ਜਿੱਥੋਂ ਤੱਕ ਇਹਦੀ ਨਿਗਾਹ ਜਾਂਦੀ ਏ, ਜਿੱਥੋਂ ਤੱਕ ਇਹਨੂੰ ਨਜ਼ਰ ਆਉਂਦਾ ਹੈ, ਉੱਥੇ ਜਾ ਕੇ ਇਹਦੀ ਪਹਿਲੀ ਛਾਲ ਟਿਕ ਜਾਂਦੀ ਏ। ਇਹ ਜਦੋਂ ਛਾਲ ਮਾਰਦਾ ਇਹਦੀ ਛਾਲ ਇਤਨੀ ਲੰਬੀ ਹੁੰਦੀ ਏ, ਜਿਤਨੀ ਲੰਬੀ ਇਹਦੀ ਨਜ਼ਰ ਜਾਂਦੀ ਏ। ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ, ਅਸੀਂ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਚੱਲਦੀਆਂ ਚੱਲਦੀਆਂ ਰਸਤੇ ਦੇ ਅੰਦਰ ਇੱਕ ਜਨਾਬ ਨਾਲ ਬੜਾ ਖਰਾ ਜਿਹਾ ਚੀਜ਼ ਨਜ਼ਰ ਆਈਏ, ਬੜਾ ਸਰ ਸਬਜ਼ੇ ਵਾਲੀ ਜਗ੍ਹਾ ਨਜ਼ਰ ਆਈਏ। ਮੈਂ ਜਬਰੀਲ ਨੂੰ ਪੁੱਛਿਆ, ਜਬਰੀਲ ਇਹ ਕਿਹੜੀ ਜਗ੍ਹਾ ਹੈ? ਜਨਾਬੇ ਜਬਰੀਲ ਨੇ ਬੁਰਾਕ ਨੂੰ ਖੜਿਆ ਕਰ ਦਿੱਤਾ ਵੇ, ਅਸੀਂ ਥੱਲੇ ਉਤਰ ਜਾਂਦੇ ਹਾਂ। ਜਨਾਬੇ ਜਬਰੀਲ ਫਰਮਾਉਂਦੇ ਨੇ, ਸੋਨੇ ਗਾ ਇੰਜ ਕਰੋ, ਇਸ ਜਗ੍ਹਾ ਤੇ ਦੋ ਨਫਲ ਪੜ ਲਵੋ। ਮੈਂ ਦੋ ਨਫਲ ਅਦਾ ਕਰ ਲਏ ਨੇ। ਮੈਂ ਜਬਰੀਲ ਨੂੰ ਪੁੱਛਿਆ, ਜਬਰੀਲ ਇਹ ਕਿਹੜੀ ਜਗ੍ਹਾ ਵੇ? ਤੇ ਜਬਰੀਲ ਨੇ ਆਖਿਆ, ਸੋਨਿਆ ਮਹਬੂਬਾ, ਇਹ ਯਸਰਬ ਦੀ ਸਰਜ਼ਮੀਨ ਏ, ਇਹ ਮਦੀਨਾ ਮਨਵਰਾ ਹੈ ਜਿੱਥੇ ਤੁਸੀਂ ਹਿਜਰਤ ਕਰਕੇ ਜਾਣਾ ਹੈ। ਨਬੀ ਪਾਕ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ, ਮੈਂ ਇੱਥੇ ਦੋ ਨਫਲ ਅਦਾ ਕਰ ਲਏ ਨੇ, ਅਸੀਂ ਫਿਰ ਸਵਾਰੀ ਤੇ ਸਵਾਰ ਹੋ ਜਾਂਦੇ ਹਾਂ, ਬੁਰਾਕ ਤੇ ਸਵਾਰ ਹੋ ਜਾਂਦੇ ਅਹਲੇ ਗਾਉਂ ਦੇ ਆਬਾਸੀਆ। ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ, ਅਸੀਂ ਚੱਲਦਿਆਂ ਚੱਲਦਿਆਂ ਰਸਤੇ ਦੇ ਅੰਦਰ ਇੱਕ ਛੋਟੀ ਜਿਹੀ ਪਹਾੜੀ ਆ ਜਾਂਦੀ ਏ, ਇਸ ਪਹਾੜੀ ਦੇ ਅਸੀਂ ਕਰੀਬ ਪਹੁੰਚੇ ਹਾਂ। ਜਬਰੀਲ ਨੇ ਇਸ ਪਹਾੜੀ ਦੇ ਕੋਲ ਵੀ ਜਨਾਬ ਨਾਲ ਬੁਰਾਕ ਨੂੰ ਖੜਿਆ ਕਰ ਦਿੱਤਾ, ਮੈਂ ਫਿਰ ਨੀਚੇ ਉਤਰ ਜਾਂਦਾ ਵਾਂ। ਜਨਾਬੇ ਜਬਰੀਲ ਫਰਮਾਉਂਦੇ ਨੇ, ਸੋਨੀਆ ਇੰਜ ਕਰੋ, ਇਸ ਪਹਾੜੀ ਤੇ ਦੋ ਨਫਲ ਅਦਾ ਕਰ ਦੇਵੋ। ਮੈਂ ਦੋ ਨਫਲ ਅਦਾ ਕਰ ਦਿੱਤੇ ਨੇ। ਮੈਂ ਪੁੱਛਿਆ, ਜਬਰੀਲ ਇਹ ਕਿਹੜੀ ਜਗ੍ਹਾ ਵੇ? ਜਨਾਬੇ ਜਬਰੀਲ ਫਰਮਾਉਂਦੇ ਨੇ, ਸੋਨਿਆ ਮਹਬੂਬਾ, ਇਹ ਉਹ ਜਗ੍ਹਾ ਵੇ ਜਿੱਥੇ ਜਨਾਬੇ ਨਬੀ ਮੂਸਾ ਅਲੈਹਿ ਸਲਾਤੁ ਵਸਲਾਮ ਨੂੰ ਅੱਲਾ ਨੇ ਮਿਰਾਜ ਕਰਾਇਆ। ਇਹਦਾ ਨਾਮ ਹੈ ਕੋਹੇ ਤੂਰ, ਇਹ ਕੋਹੇ ਤੂਰ ਦੀ ਪਹਾੜੀ ਏ। ਸੋਨਿਆ ਇੱਥੇ ਤੁਸੀਂ ਦੋ ਨਫਲ ਅਦਾ ਕਰ ਲੈਣੀ। ਨਬੀ ਪਾਕ ਫਰਮਾਉਂਦੇ ਨੇ, ਅਸੀਂ ਫਿਰ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਚੱਲਦਿਆਂ ਚੱਲਦਿਆਂ ਬੁਰਾਕ ਤੇ ਸਵਾਰ ਹੋ ਜਾਂਦੇ ਹਾਂ, ਚੱਲਦਿਆਂ ਚੱਲਦਿਆਂ ਰਸਤੇ ਦੇ ਅੰਦਰ। ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ, ਮੈਨੂੰ ਖੱਬੀ ਸਾਈਡ ਤੇ ਇੱਕ ਬੰਦੇ ਨੇ ਆਵਾਜ਼ ਮਾਰੀਏ, ਮੈਂ ਆਵਾਜ਼ ਕੋਈ ਨਾ ਸੁਣੀਏ। ਮੈਨੂੰ ਫਿਰ ਖੱਬੀ ਸਾਈਡ ਤੋਂ ਇੱਕ ਬੰਦੇ ਨੇ ਆਵਾਜ਼ ਮਾਰੀਏ, ਮੈਂ ਆਵਾਜ਼ ਕੋਈ ਨਾ ਸੁਣੀਏ। ਅਸੀਂ ਅੱਗੇ ਚੱਲਦੇ ਜਾ ਰਹੇ ਹਾਂ, ਰਸਤੇ ਦੇ ਅੰਦਰ ਇੱਕ ਔਰਤ ਨਜ਼ਰ ਆ ਜਾਂਦੀ। ਸ਼ਾਹ ਜੀ ਤਵੱਜੋ ਕਰਨਾ, ਰਸਤੇ ਦੇ ਅੰਦਰ ਇੱਕ ਔਰਤ ਨਜ਼ਰ ਆ ਜਾਂਦੀ ਏ। ਇਹ ਔਰਤ ਸੋਨੇ ਦੇ ਨਾਲ ਬੜੀ ਪਰੀ ਕੋਈ ਏ, ਸਾਰੀ ਦੁਨੀਆਂ ਦਾ ਸੋਨਾ ਇਸ ਔਰਤ ਤੇ ਲੱਗਿਆ ਹੋਇਆ। ਇਸ ਔਰਤ ਨੇ ਮੈਨੂੰ ਆਵਾਜ਼ ਮਾਰੀ, ਐ ਮੁਹੰਮਦ ਮੇਰੀ ਗੱਲ ਸੁਣ ਕੇ ਜਾਈ, ਠਹਿਰ ਜਾ ਰੁਕ ਜਾ। ਲੇਕਿਨ ਮੈਂ ਰੁਕਿਆ ਨਾ, ਮੈਂ ਗੱਲ ਨਾ ਸੁਣੀਏ। ਰਸਤੇ ਦੇ ਅੰਦਰ ਮੈਂ ਜਾ ਕਰਕੇ ਪੁੱਛਿਆ, ਐ ਜਬਰੀਲ ਮੈਨੂੰ ਦੱਸ ਦੇ ਸਹੀ ਨਾ, ਜਿਹਨੇ ਮੈਨੂੰ ਸੱਜੀ ਸਾਈਡ ਤੋਂ ਆਵਾਜ਼ ਮਾਰੀ ਏ, ਕੌਣ ਏ? ਜਨਾਬੇ ਜਬਰੀਲ ਫਰਮਾਉਂਦੇ ਨੇ, ਸੋਹਣਿਆ ਮਹਬੂਬਾ, ਇਹ ਯਹੂਦੀ ਏ, ਇਹਨੇ ਤੁਹਾਨੂੰ ਜਿਹਨੇ ਆਵਾਜ਼ ਮਾਰੀ ਏ, ਇਹ ਯਹੂਦੀ ਏ। ਅਗਰ ਤੁਸੀਂ ਇਹਦੀ ਗੱਲ ਸੁਣ ਲੈਂਦੇ, ਤੁਹਾਡੀ ਸਾਰੀ ਉਮਤ ਯਹੂਦੀ ਹੋ ਜਾਣੀ ਸੀ। ਨਬੀ ਪਾਕ ਫਰਮਾਉਂਦੇ ਨੇ, ਜਿਹੜੀ ਮੈਨੂੰ ਖੱਬੀ ਸਾਈਡ ਤੋਂ ਆਵਾਜ਼ ਆਈ ਏ, ਇਹ ਕੌਣ ਸੀ? ਜਨਾਬੇ ਜਬਰੀਲ ਫਰਮਾਉਂਦੇ ਨੇ, ਸੋਹਣਿਆ ਮਹਬੂਬਾ, ਇਹ ਈਸਾਈ ਸੀ। ਅਗਰ ਤੁਸੀਂ ਇਹਦੀ ਗੱਲ ਸੁਣ ਲੈਂਦੇ, ਤੁਹਾਡੀ ਸਾਰੀ ਉਮਤ ਨੇ ਈਸਾਈ ਹੋ ਜਾਣਾ ਸੀ। ਨਬੀ ਪਾਕ ਫਰਮਾਉਂਦੇ ਨੇ, ਜਬਰੀਲ ਮੈਨੂੰ ਇਹ ਦੱਸਣਾ, ਅੱਗੇ ਜਿਹੜੀ ਔਰਤ ਸੋਨੇ ਦੇ ਅੰਦਰ ਲੱਤ ਪਾਤੇ, ਇਹ ਔਰਤ ਕੌਣ ਸੀ? ਜਨਾਬੇ ਜਬਰੀਲ ਫਰਮਾਉਂਦੇ ਨੇ, ਸੋਹਣਿਆ, ਇਹ ਅੱਲਾ ਨੇ ਇੱਕ ਦੁਨੀਆ ਦਾ ਨਕਸ਼ਾ ਬਣਾ ਕੇ ਤੁਹਾਡੇ ਸਾਹਮਣੇ ਖੜਾ ਕੀਤਾ ਸੀ। ਅਗਰ ਤੁਸੀਂ ਇਹਦੀ ਗੱਲ ਸੁਣ ਲੈਂਦੇ, ਇਸ ਔਰਤ ਦੀ ਗੱਲ ਸੁਣ ਲੈਂਦੇ, ਫਿਰ ਤੁਹਾਡੀ ਸਾਰੀ ਉਮਤ ਦੁਨੀਆਦਾਰ ਹੋ ਜਾਂਦੀ। ਕਿਸੇ ਨੇ ਜਨਾਬ ਦੀਨ ਇਖਤਿਆਰ ਨਾ ਕੀਤਾ ਹੁੰਦਾ, ਕੋਈ ਮਸਜਿਦ ਦੇ ਅੰਦਰ ਨਾ ਜਾਂਦਾ। ਇਹ ਜਿਹੜੀਆਂ ਮਜਲਸਾਂ ਮਸਜਿਦ ਦੇ ਅੰਦਰ ਲੱਗੀਆਂ ਹੋਈਆਂ ਨੇ, ਇਹ ਕਦੇ ਨਾ ਲੱਗਦੀਆਂ। ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ, ਅਸੀਂ ਫਿਰ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਚੱਲਦੇ ਹਾਂ ਚਲਾਉਂਦੇ ਹਾਂ। ਜਦੋਂ ਜਾ ਪਹੁੰਚੇ ਹਾਂ, ਮਸਜਿਦ ਅਕਸਾ ਦੇ ਅੰਦਰ ਚਲੇ ਗਏ ਹਾਂ। ਨਬੀ ਪਾਕ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ, ਮਸਜਿਦ ਅਕਸਾ ਦੇ ਦਰਵਾਜ਼ੇ ਦੇ ਕੋਲ ਇੱਕ ਪੱਥਰ ਪਿਆ ਵੇ, ਇੱਕ ਪੱਥਰ ਪਿਆ ਵੇ। ਮੈਂ ਬਾਤ ਸਮਝਾਉਣ ਦੀ ਕੋਸ਼ਿਸ਼ ਪਿਆ ਕਰਦਾ ਵਾਂ,
नबी पाक फरमाते ने इस जनाब मस्जिद के दरवाजे ते कोल एक पत्थर पिया वे, जनाबे जबरील ने अपनी उंगली का इशारा कर दिता है, इस पत्थर के अंदर सुराख हो जाता है, इस सुराख के अंदरों जनाबे जबरील ने बुराक नु बन दिता वे, जनाबे जबरील ने बुराक नु बन करके नबी रहमत सल्लल्लाहु अलैहि वसल्लम फरमाते ने जनाबे जबरील ने मेनू नाल ले लिया वे, इस दरवाजे के अंदर रुखसत हो चले जानेगा। भाई अब्दुल अलीम तवज्जो कर दिया जाना, ये मेरा वीर बड़ा प्यार करता है उलमाए कराम दे नाल, बड़ी मुहब्बत करता है, इत्थे जड़ां वाला ते टेसियां चाके उतों हर जुमे आया करता है। दुआ करो अल्लाह पाक इस मेरे वीर की जिंदगी के अंदर बरकत फरमावे। नबी रहमत सल्लल्लाहु अलैहि वसल्लम फरमाते ने कि जदों जनाब असी इस दरवाजे के अंदर अंदर दाखिल हो जाने, मैं देखिया तो मस्जिद के अंदर बड़े बड़े लोग खड़े ने, बड़े कद वाले भी खड़े ने, छोटे कद वाले भी खड़े ने। नबी रहमत फरमाते ने जबरील ने मैनू आखिया सोने तुसी वजू कर लवो, मैं वजू कर लिया वे। मैं जदों मस्जिद के अंदर चला गया वा, मस्जिद के अंदर 1,24,000 पैगंबर खड़े ने, लेकिन मैनू नहीं पता कि ये 1,24,000 पैगंबर ने, मैनू नहीं पता कि ये नबी ने, मेरे तो आने वाले पहले नबी ने, मेरे आने तो पहले वाले नबी ने, मैनू इस गल का इलम कोई नहीं है। मैं भी वजू कर लिना वा, वजू करके तो मैं भी सफ के अंदर चला गया वा। ये सारिया ने वजू किया होया है, भाई मंजूर नू जगा दो, नींद पई आती है। नबी पाक अली सलातो सलाम फरमाते ने कि जदों मैं भी सफ के अंदर जाके खड़ा हो जाना वा, ये सारे पीछा पौ के वेंदे पे ने कि कौन मुसल्ले ते आवे, कौन मुसल्ले ते आकर के नमाज पढ़ा देवे। नबी पाक अली सलातो सलाम फरमाते ने ये सारे वेंदे पे ने, ते मैं भी पीछे नू वेखना शुरू कर देना वा कि कौन आएगा ते आकर के नमाज पढ़ाएगा। नबी पाक फरमाते ने जनाबे जबरील सफ दुरुस्त मैनू मुसल्ले ते कर देंदे ने, मुसल्ले ते करके जनाबे जबरील फरमाते ने सोनिया मुसल्ले ते आओ ते दो नफल पढ़ा देवो। नबी पाक अली सलातो सलाम फरमाते ने मैं दो नफल पढ़ा तो पहला जनाबे जबरील ने आख्या कि अजान पढ़ देवो, अजान पढ़ने वाले ने अजान पढ़ दी है। अजकल अक्सर लोग आख्या करते ने जी नफलों की अजान नहीं होया करती, नफलों की अजान ते किते साबित नहीं है। यार बुखारी शरीफ के अंदर मौजूद है कि जनाबे जबरील ने आख्या अजान पढ़ देवो, अजान पढ़ने वाले ने अजान पढ़ी है। अजान तो बाद नबी पाक अली सलातो सलाम ने दो नफल नमाज पढ़ाई है। नबी पाक अली सलातो सलाम ने जो दो नफल नमाज पढ़ाई है, मेरे पैगंबर ने किंज करके नमाज पढ़ाई है, जा अकसा विच पहुंचे जो प्यारे नबी ने, जा अकसा विच पहुंचे आका प्यारे ने, ते खड़े सन नबी इंतजारी विच सारे, हा जबरील नबिया नू ऐलान कीता सफा ठीक कर लो इमाम आ गया है। जनाबे जबरील फरमाते ने कि सफा ठीक कर लो इमाम आ गया, सफा ठीक करवाइया। नबी रहमत सल्लम ने बाजू पकड़िया, जनाबे जबरील ने मुसल्ले ते खड़िया कर दिता, खड़िया करके आख्या कि सोनिया मुसल्ले ते होके ते दो नफल नमाज अदा करा दिओ। जनाब इतों पता चल गया कि जेडे नफल ने वह जमात के नाल भी हो जाते हैं, नफलों की जमात भी कराई जा सकती, बड़ी नुकते की बात है। आओ लोग जरा तवज्जो कर दिया जाना, गौर कर दिया जाना। नबी रहमत सल्लल्लाहु अलैहि वसल्लम फरमाते ने कि जो मैं दो नफल नमाज अदा कर दी है, दो नफल नमाज पढ़ाने के बाद ना सलाम फेरिया वे, सलाम फेरन तो बाद ना मैनू एक बड़े लंबे कद वाले आदमी नाल मुलाकात हो जाती है, ये मैनू मिल जाता है। जो मेरे नाल मुलाकात हुई है मैं पूछा जबरील ये कौन है, जनाबे जबरील फरमाते ने सोने ये तुहाडे पाप नबी आदम अली सलातो सलाम ने। नबी पाक फरमाते ने कि मुलाकात कर दिया कर दिया, मैनू एक शक्ल वाला ऐसा बंदा नजर पे आंदा है, इनकी शक्ल बिल्कुल मेरे नाल मिलती जुलती है, बिल्कुल ही मेरे नाल इनकी शक्ल मिलती है। नबी पाक फरमाते ने मैं ये महसूस कर रहा वा कि मैं अपने सामने आईना वेखता पिया वा, अपने सामने यानी शीशा वेखदा। जो बंदा कोई शीशा वेखदा ना तो शीशे के अंदर बंदे नू अपनी शक्ल नजर आती है, तो नबी पाक के सामने इंज करके ना खड़ा एक बंदा, तो नबी पाक फरमाते ने उनकी शक्ल मेरे नाल इंज मिलती सी
کہ میں محسوس کر رہا ہوں کہ جیسے میں کوئی آئینہ ویکھدا پیاں, اتنی شکل ملدی میرے پیغمبر دے نال. نبی پاک علیہ الصلوۃ والسلام نے صحابہ کرام نے پوچھے, آو سونیا محبوبہ او کیڑا خوش قسمت ہے جدی شکل تواڈے نال ملدی ہے؟ نبی پاک نے فرمایا میرا باپ ابراہیم سی. نبی ابراہیم علیہ الصلوۃ والسلام دی شکل میرے پیغمبر دے نال بہت زیادہ ملدی ہے. نبی رحمت صلی اللہ علیہ وسلم فرماندے نے ایتھے ملاقات کر لئی گے, میں بات مختصر کردا چلا جاواں. نبی پاک فرماندے نے دوسے باہر آ جانے گا, میں جبریل نو پوچھیا جبریل مینوں دسنا ہن کی کرنا ہے تے ہن کتھے جانا ہے؟ جناب جبریل فرماندے نے سونیا محبوبہ اپنا زمینی سفر شروع ہو گیا, اپنا زمینی سفر ختم ہو گیا وے, آسمانی سفر ہن شروع ہون لگا. فرمایا کہ سونیا اپنا زمینی جڑا سفر ہے نا وہ ختم ہو گیا, ہوں آسمانی سفر شروع ہونے لگا ہے. واہ سونیا تیری عظمت دے کیا کہنے. جناب جبریل نال نے تے براق نال ہے. نبی پاک علیہ الصلوۃ والسلام نے پوچھا جبریل ہن کدھر جانا ہے؟ فرمایا سونیا ہن آسمانوں تے جانا ہے. آسمانوں تے کی کرنا ہے؟ فرمایا کہ سونیا اللہ تہاڈے نال ڈائریکٹ کوئی گلاں باتاں کرنا چاہندا ہے. آؤ لوگ ذرا توجہ کر دیا جانا, غور کر دیا جانا. نبی رحمت صلی اللہ علیہ وآلہ وسلم نو جناب جبریل سواری تے سوار ہو جاندے نے, میرے پیغمبر بھی براق تے سوار ہو جاندے نے. نبی پاک علیہ الصلوۃ والسلام فرماندے نے اسی چلنا شروع کر دینے گا, چلدیاں چلاؤندیاں پہلے آسمان تے جا پہنچے گا. جناب جبریل نے پہلے آسمان دا دروازہ کھڑکایا وے, دروازہ کھڑکا کر کے جناب دروازہ کھڑکایا, اندروں آواز آ جاندی ہے کون ہے؟ فرمایا میں جبریل. آؤ پوچھا گیا جبریل کلا ہی ہے یا تیرے نال کون ہے؟ فرمایا میں کلا نہیں, میرے نال آمینہ دلال ہے. جناب پوچھا گیا کہ جبریل آمینہ دے لال تے ہے نے, لیکن اے دس توں اپنی مرضی نال لے کر کے آ رہے ہیں یا خود ہی آ رہے نے یا اللہ بلا رہے نے؟ آکھیا اللہ بلا رہے نے تے میں لے کر کے آ رہا ہاں. پہلا دروازہ کھول دیتا جاندا وے. نبی پاک علیہ الصلوۃ والسلام فرماندے نے جدوں آسمان دا پہلا دروازہ کھولیا ہے, نبی رحمت صلی اللہ علیہ وسلم فرماندے نے پہلے آسمان تے میری جدوں ملاقات ہوئی ہے, پہلے آسمان دے فرشتیاں نے مینوں آکھیا, تیری زبان دے اندر ترجمہ کردا چلا جاواں, کہ اس فرشتیاں نے مینوں آکھیا ہلن سہلن مرحبا, خوش آمدید, سونیا تیرا بڑا انتظار پہ کردے سا, سونیا اسی تیرے بڑے منتظر سا, کیونکہ کائنات دے رب نے ساڈے نال وعدہ جو کیتا ہے کہ آخری نبی نو میں آسماناں دی سیر کرانی گے. نبی پاک علیہ الصلوۃ والسلام فرماندے نے میں چلدیاں جناب اسی چلے گئے ہاں, دوسرے آسمان تے چلے گئے ہاں, دوسرے آسمان دا دروازہ کھڑکایا وے. جناب جبریل نو پوچھا گیا کون ہے؟ جواب دیتا میں جبریل تے میرے نال سونا محمد ہے. دروازہ کھولیا گیا, ایتھے بھی ایہی گل بات ہوندی پئی گئی, چلنا شروع کر دینے گا, جا پہنچے تیسرے آسمان تے. نبی رحمت صلی اللہ علیہ وسلم فرماندے نے جدوں اسی تیسرے آسمان تے چلے گئے ہاں, اوتھے بھی ساڈی فرشتیاں نال ملاقات بھی ہوندی ہے, اوتھے میری موسیٰ دے نال ملاقات بھی ہو جاندی ہے. موسیٰ مینوں ملیا تے مل کر کے رونا شروع کر دیندا ہے. میں جبریل نو پوچھیا موسیٰ کیوں رویا ہے؟ جناب جبریل نے پوچھا موسیٰ کس وجہ تو پیار ہونا ہے؟ جناب موسیٰ رو کر کے آندے نے سونیا محبوبا میں تے اپنے دل دے اندر خیال کیتا سی, میں تے اپنے دل دے اندر اے سوچیا سی کہ میری امت سب تو زیادہ ہوئے گی, میری امت سب تو زیادہ جنت دے اندر ہوئے گی, لیکن سونیا تواڈی امت میرے تو زیادہ ہو گئی ہے. تسی بھی بڑے خوش قسمت ہو, تسی بھی بڑے بختاں والے, تہاڈا تذکرہ تیسرے آسمان تے پیا ہوندا ہے. نبی پاک علیہ الصلوۃ والسلام فرماندے نے اسی جدوں تیسرا آسمان چھڈیا, چوتھے آسمان تے, پنجویں, چھویں, جدوں اسی ستویں آسمان تے چلے گئے نا, اتھے فرشتیاں نے جدوں دروازہ کھولیا تے پوچھیا بھی کون؟ جناب جبریل نے آکھیا بھی میں جبریل ہاں تے میرے نال سونا محمد پہ آندا ہے صلی اللہ علیہ وسلم. جدوں دروازہ کھولیا نا تے اگے میرا باپ ابراہیم خلیل اللہ, ابراہیم دے نال میری ملاقات ہو جاندی. آؤ لوگ ذرا توجہ کر دیا جانا, غور کر دیا جانا. نبی ابراہیم علیہ الصلوۃ والسلام دے نال ملاقات ہو جاندی ہے. نبی ابراہیم پوچھدے نے میرے بیٹے اے سونے محمد مینوں اے تے دسنا تیری امت دا کی حال ہے, امت دا کی حال ہے یار, تیرا تے میرا ستویں آسمان تے نبی ابراہیم پہ پوچھدے نے تسی کتنے خوش قسمت ہو, تہاڈا بڑا مقام ہے, بڑیاں بلندیاں نے, تہاڈیاں بڑیاں شاناں نے, لیکن اگر تہانوں پتہ ہی کوئی نہیں
ਕੀ ਹੈ ਕਿ ਸਾਡਾ ਸ਼ਾਨ ਕੀ ਹੈ, ਤੁਹਾਨੂੰ ਪਤਾ ਹੀ ਕੋਈ ਨਹੀਂ ਕਿ ਸਾਡਾ ਮੁਕਾਮ ਕੀ ਹੈ। ਬੈਂਤੀ ਦੇ ਵਾਸੀਆਂ ਅਗਰ ਤੈਨੂੰ ਪਤਾ ਹੁੰਦਾ ਕਿ ਮੇਰਾ ਮੁਕਾਮ ਕੀ ਹੈ, ਕਿ ਮੇਰਾ ਮਰਤਬਾ ਕੀ ਹੈ, ਤੂੰ ਕਦੇ ਨਮਾਜ਼ ਨਾ ਛੱਡਦਾ, ਤੂੰ ਕਦੇ ਹੱਜ ਕਰਨਾ ਨਾ ਛੱਡਦਾ, ਕਦੀ ਜ਼ਕਾਤ ਦੇਣਾ ਨਾ ਛੱਡਦਾ, ਤੇਰਾ ਤੇ ਮੁਕਾਮ ਇਤਨਾ ਮੁਕਾਮ ਹੈ, ਹਰ ਨਬੀ ਦੀ ਉਮਤ ਨਾਲੋਂ ਜ਼ਿਆਦਾ ਮੁਕਾਮ ਤੇਰਾ ਵੇ। ਹਰ ਬਲੀ ਨਾ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ, ਮੈਂ ਆਖਿਆ ਬਾਬਾ ਜੀ ਮੇਰੀ ਉਮਤ ਠੀਕ ਹੈ? ਆਖਿਆ ਤੁਹਾਡੀ ਉਮਤ ਜੀ ਰਹੀ ਹੈ? ਫਰਮਾਇਆ ਹਾਂਜੀ ਜੀ ਰਹੀ ਹੈ। ਠੀਕ ਹੈ, ਕੀ ਹਾਲ ਹੈ? ਬਿਲਕੁਲ ਠੀਕ ਹੈ ਜੀ। ਫਰਮਾਇਆ ਕਿ ਆਪਣੀ ਉਮਤ ਨੂੰ ਕਹਿ ਦਿਓ ਜੰਨਤ ਚਾਹੀਦੀ? ਹਾਂ ਜੰਨਤ ਤੇ ਚਾਹੀਦੀ ਹੈ। ਤੇ ਨਬੀ ਇਬਰਾਹਿਮ ਫਰਮਾਉਂਦੇ ਨੇ ਕਿ ਅਮੀ ਆਪਣੀ ਉਮਤ ਨੂੰ ਜਾ ਕੇ ਤੇ ਇੱਕ ਮੇਰਾ ਵੀ ਪੈਗਾਮ ਦੇ ਦਿਆ। ਨਬੀ ਇਬਰਾਹਿਮ ਪੈਗਾਮ ਭੇਜਦੇ ਪਏ ਨੇ ਤੈਨੂੰ ਮੈਨੂੰ। ਨਬੀ ਇਬਰਾਹਿਮ ਫਰਮਾਉਂਦੇ ਨੇ ਕਿ ਸੋਹਣਿਆ ਜਾ ਕੇ ਤੇ ਮੇਰਾ ਵੀ ਇੱਕ ਪੈਗਾਮ ਦੇ ਦਿਆ ਜੇ ਆਪਣੀ ਉਮਤ ਨੂੰ। ਫਰਮਾਇਆ ਕੀ ਇਸਲਾਮ ਜੇ ਦੱਸੋ ਕੀ ਪੈਗਾਮ ਹੈ? ਨਬੀ ਇਬਰਾਹਿਮ ਨੇ ਫਰਮਾਇਆ ਉਹਨਾਂ ਨੂੰ ਆਖੋ ਕਿ ਜਿਹੜੀ ਜੰਨਤ ਹੈ ਨਾ, ਜੰਨਤ ਦੀ ਜਿਹੜੀ ਜ਼ਮੀਨ ਹੈ ਬਿਲਕੁਲ ਚਟਗਲ ਹੈ, ਜੰਨਤ ਦੀ ਜ਼ਮੀਨ ਬਿਲਕੁਲ ਚਟਗਲ ਹੈ। ਫਰਮਾਇਆ ਕਿ ਅੱਬਾ ਜੀ ਹੁਣ ਕਿ ਮੇਰੀ ਉਮਤ ਕੀ ਕਰੇ ਤੇ ਉਸ ਜੰਨਤ ਅੰਦਰ ਬੂਟੇ ਲੱਗਣਗੇ? ਨਬੀ ਇਬਰਾਹਿਮ ਨੇ ਫਰਮਾਇਆ ਕਿ ਆਪਣੀ ਉਮਤ ਨੂੰ ਆਖੀ ਕਿ ਮੇਰੇ ਤੇ ਦਰੂਦ ਪੜ੍ਹਦੇ ਜਾਣ ਤੇ ਅੱਲਾਹ ਤੁਹਾਡੀ ਜੰਨਤ ਦੇ ਅੰਦਰ ਇਜ਼ਾਫਾ ਕਰਦਾ ਚਲਾ ਜਾਏਗਾ। ਦਰੂਦ ਕਿਹੜਾ ਪੜ੍ਹਨਾ ਪੜਾ? ਉਹ ਪਤਾ ਜੇ ਕਿ ਗੁਆਂਢੀ ਵਾਲਾ ਪੜ੍ਹਨਾ ਹੈ? ਅੱਲਾਹੁਮਾ ਸੱਲਿ ਅਲਾ ਮੁਹੰਮਦ ਵਅਲਾ ਆਲਿ ਮੁਹੰਮਦ ਕਮਾ ਸੱਲੈਤ ਅਲਾ ਇਬਰਾਹੀਮ ਵਅਲਾ ਆਲ ਇਬਰਾਹੀਮ ਇਨਕ ਹਮੀਦੁਮ ਮਜੀਦ। ਅੱਲਾਹੁਮਾ ਬਾਰਿਕ ਅਲਾ ਮੁਹੰਮਦ ਵਅਲਾ ਆਲਿ ਮੁਹੰਮਦ ਕਮਾ ਬਾਰਕਤ ਅਲਾ ਇਬਰਾਹੀਮ ਵਅਲਾ ਆਲ ਇਬਰਾਹੀਮ ਇਨਕ ਹਮੀਦੁਮ ਮਜੀਦ। ਨਬੀ ਇਬਰਾਹੀਮ ਫਰਮਾਉਂਦੇ ਨੇ ਇਹ ਮੇਰੇ ਸੋਹਣੇ ਮੁਹੰਮਦ ਆਪਣੀ ਉਮਤ ਨੂੰ ਜਾ ਕਰਕੇ ਆਖਦੇ ਵੀ ਕਿ ਦੁਨੀਆਂ ਤੇ ਦਰੂਦ ਤੁਸੀਂ ਪੜ੍ਹਦੇ ਜਾਇਆ ਜੇ, ਜੰਨਤ ਦੇ ਅੰਦਰ ਅੱਲਾ ਤੁਹਾਡਾ ਇੰਤਜ਼ਾਮ ਕਰਦਾ ਚਲਾ ਜਾਵੇਗਾ। ਮੇਰੇ ਨਬੀ ਫਿਰ ਬਾਰ ਬਾਰ ਵੀ ਪੁੱਛਦੇ ਨੇ ਕਿਤਨਾ ਫਿਕਰ ਮੇਰੇ ਪੈਗੰਬਰ ਨੂੰ ਉਮਤ ਦਾ। ਮੇਰੇ ਨਬੀ ਫਰਮਾਉਂਦੇ ਨੇ ਬਾਬਾ ਜੀ ਮੈਨੂੰ ਇਹ ਤੇ ਦੱਸ ਦੇਵੋ ਨਾ, ਅਗਰ ਜੰਨਤ ਦੇ ਅੰਦਰ ਮੇਰੀ ਉਮਤ ਨੂੰ ਸਾਏ ਦੀ ਜ਼ਰੂਰਤ ਪੈ ਜਾਵੇ ਤੇ ਸਾਇਆ ਕਿੰਜ ਲੱਭੇਗਾ? ਨਬੀ ਇਬਰਾਹਿਮ ਨੇ ਆਖਿਆ ਕਿ ਸੋਹਣਿਆ ਪਰੇਸ਼ਾਨ ਨਾ ਹੋ। ਨਬੀ ਪਾਕ ਤਫਸੀਲ ਨਾਲ ਪੁੱਛਦੇ ਕਿਤਨਾ ਫਿਕਰ ਆਪਣੀ ਉਮਤ ਦਾ। ਨਬੀ ਪਾਕ ਫਰਮਾਉਂਦੇ ਨੇ, ਨਬੀ ਇਬਰਾਹਿਮ ਨੇ ਫਰਮਾਇਆ ਕਿ ਸੋਹਣਿਆ ਜਾ ਕੇ ਤੇ ਆਪਣੀ ਉਮਤ ਨੂੰ ਕਹਿ ਦੇਈ ਕਿ ਸੁਬਹਾਨ ਅੱਲਾ ਕੀ ਬਾਬੇ ਹਮਦੀ ਹੀ ਤੁਸੀਂ ਪੜ੍ਹਦੇ ਜਾਇਓ ਤੇ ਜੰਨਤ ਦੇ ਅੰਦਰ ਅੱਲਾ ਪਾਕ ਤੁਹਾਡੇ ਦਰਖਤ ਲਾਉਂਦਾ ਜਾਏਗਾ। ਜਿੰਨੀ ਵਾਰੀ ਸੁਬਹਾਨ ਅੱਲਾ ਆਖੋਗੇ ਅੱਲਾ ਪਾਕ ਓਨੇ ਦਰਖਤ ਲਗਾ ਦੇਗਾ। ਐਵੇਂ ਦੇ ਦਰਖਤ ਨਹੀਂ ਲੱਗਣਗੇ। ਬੁਖਾਰੀ ਦੇ ਅੰਦਰ ਹਦੀਸ ਮੌਜੂਦ ਹੈ ਕਿ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਨੇ ਫਰਮਾਇਆ ਸੁਬਹਾਨ ਅੱਲਾ ਕਹਿ ਕੇ ਜਿਹੜਾ ਇੱਕ ਵਾਰੀ ਦਰਖਤ ਲੱਗਿਆ ਹੋਇਆ ਨਾ, ਉਸ ਦਰਖਤ ਦੀ ਛਾਂ ਦੇ ਥੱਲੇ ਅਰਬੀ ਨਸਲ ਦਾ ਘੋੜਾ 1000 ਸਾਲ ਦੌੜਦਾ ਜਾਵੇ, 1000 ਸਾਲ ਨੱਠਦਾ ਹੀ ਜਾਵੇ, ਲਗਾਤਾਰ ਰੁਕੇ ਨਾ, ਬ੍ਰੇਕ ਨਾ ਲਾਵੇ, ਸਾਹ ਨਾ ਲਵੇ, 1000 ਸਾਲ ਦੌੜਦਾ ਜਾਵੇ ਤੇ ਉਸ ਦਰਖਤ ਦੀ ਛਾਂ ਮੁੱਕਣੀ ਨਹੀਂ ਮੁੱਕਣੀ। ਇੱਥੇ ਆਪਾਂ ਮਾਸ਼ਾਅੱਲਾ ਮਰਲਾ ਤੇ ਦੂਰ ਦੀ ਗੱਲ ਹੈ, ਸਰਸਾਈ ਤੋਂ ਲੜ ਪਏ ਨੇ, ਯਾਰ ਆਹ ਮੇਰੀ ਪੈਲੀ ਸੀ ਤੇ ਆਹ ਤੇਰੀ ਸੀ, ਤੂੰ ਬੰਨਾ ਵੱਡਿਆ ਤੇ ਕਿਉਂ ਵੱਡਿਆ? ਇਹ ਜ਼ਮੀਨ ਨੇ ਕੰਮ ਆਉਣਾ, ਜਿਹੜੀ ਜੰਨਤ ਦੇ ਅੰਦਰ ਜ਼ਮੀਨ ਨੇ ਕੰਮ ਆਉਣਾ, ਉੱਥੇ ਦਰਖਤ ਲਗਾਓ। ਜਿੰਨੇ ਸੁਭਾਨ ਲਾਖੋਗੇ ਓਨੇ ਦਰਖਤ ਲੱਗਦੇ ਜਾਣਗੇ ਤੇ 1000 ਸਾਲ ਅਰਬੀ ਨਸਲ ਦਾ ਘੋੜਾ ਨੱਠਦਾ ਜਾਵੇ ਤੇ ਉਸ ਦਰਖਤ ਦੀ ਛਾਂ ਨਹੀਂ ਮੁੱਕੇਗੀ। ਸਾਰੇ ਸੁਭਾਨ ਅੱਲਾ ਕੀ ਬਾਬੀ ਹਮਦੀ ਦਾ ਵਿਰਧ ਕਰਿਆ ਕਰੋ ਤੇ ਸੁਭਾਨ ਅੱਲਾ ਕਹਿਣ ਦੇ ਵਿੱਚ ਕੋਈ ਹਰਜ ਨਹੀਂ। ਜੇ ਸੁਭਾਨ ਅੱਲਾ ਕਹੀਏ ਤੇ ਜੰਨਤ ਦੇ ਅੰਦਰ ਇੱਕ ਦਰਖਤ ਲੱਗ ਜਾਂਦਾ। ਜੇ ਸਾਰੇ ਆਖੋ ਭਲਾ ਉੱਚੀ ਸੁਭਾਨ ਅੱਲਾ। ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਨਬੀ ਪਾਕ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਕਿ ਜਦੋਂ ਅਸੀਂ ਸੱਤਵੇਂ ਅਸਮਾਨ ਤੇ ਚਲੇ ਜਾਂਦੇ ਹਾਂ, ਜਨਾਬੇ ਜਬਰੀਲ ਅਲੈਹਿ ਸਲਾਤੁ ਵਸਲਾਮ ਨੇ ਆਖਿਆ, ਸੋਹਣਿਆ ਮਹਿਬੂਬਾ ਦੱਸੋ ਤੁਹਾਡਾ ਦਿਲ ਕਰਦਾ ਜੰਨਤ ਦੀ ਸੈਰ ਕਰਨ ਨੂੰ ਜਾਂ ਕੋਈ ਨਾ? ਮੇਰੇ ਨਬੀ ਫਰਮਾਉਂਦੇ ਨੇ ਦਿਲ ਤੇ ਕਰਦਾ ਹੈ, ਜੰਨਤ ਦੀ ਸੈਰ ਕਰਨ ਨੂੰ ਦਿਲ ਕਰਦਾ। ਮਾਸਟਰ ਲਤੀਫ ਸਾਹਿਬ ਧਿਆਨ ਕਰਨਾ, ਨਬੀ ਪਾਕ ਫਰਮਾਉਂਦੇ ਨੇ ਮੇਰਾ ਦਿਲ ਕਰਦਾ ਮੈਂ ਜੰਨਤ ਦੀ ਸੈਰ ਕਰਾਂ। ਜਨਾਬੇ ਜਬਰੀਲ ਅਲੈਹਿ ਸਲਾਤੁ ਵਸਲਾਮ ਨੇ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਨੂੰ ਨਾਲ ਲੈ ਲਿਆ ਵੇ, ਨਾਲ ਲੈ ਕਰਕੇ ਤੇ ਜੰਨਤ ਦੇ ਅੰਦਰ ਚਲੇ ਜਾਂਦੇ ਨੇ। ਕੈਸੀ ਜੰਨਤ ਹੋਏਗੀ, ਕੈਸਾ ਉਹ ਮੰਜ਼ਰ ਹੋਏਗਾ? ਨਬੀ ਪਾਕ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਅਸੀਂ ਜਦੋਂ ਜੰਨਤ ਦੇ ਅੰਦਰ ਦਾਖਲ ਹੋ ਜਾਂਦੇ ਹਾਂ, ਜਨਾਬੇ ਜਬਰੀਲ ਨੇ ਮੈਨੂੰ ਫੌਰਨ ਹੀ ਪੁੱਛ ਲਿਆ, ਸੋਹਣਿਆ ਕਿਆ ਤੁਹਾਡਾ ਦਿਲ ਕਰਦਾ ਹੈ ਕਿ ਮੈਂ ਜੰਨਤ ਦੀਆਂ ਹੋਰਾਂ ਵੀ ਵੇਖ ਲਵਾਂ,
میرے نبی فرما دینے ہاں جبریل میرا دل کر دے میں جنت دیا ہورا ویکھ لوا جناب جبریل فرما دینے سونے محبوبا اینے کرو سامنے دھیان تے مارو نا او جنتی ہورا نے میرے نبی فرما دینے میرے کو ریا نہ گیا میں انہاں ہورا نو پوچھ لیا نی بیبیو تسی ایتھے بیٹھی ہو لیکن تا انتظار کر دیا پئی جی انہاں دا جواب مینو جڑا ملے گا اے بول کر کے آدیا نے سونے پہلے نمبر دے دے تہاڈا انتظار کر رہی ہاں ساں جنت اندر بیٹھ کے تو میرے نبی دا انتظار کر دیا پئیاں نے فرمایا سونیا پہلا تے اسی تہاڈا انتظار کر دیا پئیاں ساں کہ آمینہ دا لال آوے تے اسی اوندا چہرہ ویکھ لئیے بڑیاں ترسیاں پئیاں ساں نبی پاک نے فرمایا میرا چہرہ تے ویکھ لیا تے ہن دسو بھی ہن کنے انتظار کر دیا نے فرمایا کہ سونیا دنیا دے اندر بابے عبدالعزیز ورگے تے حاجی سخی صاحب ورگے جڑے پانچ ویلے دی نماز ادا کردے نے اسی انہاں دا انتظار کر دیا پئیاں دنیا تے رہ کے جڑے بندے نیک عمل کردے ہون گے دنیا تے رہ کے جڑے بندیاں نے حج زکات صدقہ ہر چیز دا خیال رکھیا نماز نہ چھڈی اللہ دے قریب ہویا اسی مومنہ بندیاں دا انتظار کردے پئیاں ہاں دعا کرو اللہ سانو سارے نو مومن بنا دے آمین انتظار کر دیا پئی بول کر کے آدیا نے سونے اسی دنیا تے مومنہ دے انتظار کر دیا پئی وا دنیا دے اندر جڑے مومن نے اسی انہاں دے انتظار کر دیا پئی وا نبی پاک فرما دے نے جبریل مینوں لے کے اگے چل پیا وے اگے چل دیا جا رہا میں چلتا جا رہا وا چلدیا رستے دے اندر ایسا بھی ٹائم آ گیا وے میرے کنا دے اندر آواز پین لگ جاندی گئی جویں میرے تو اگے بھی کوئی بندہ چلدا جا رہا ہے میں کہیا جبریل ایسا خوش قسمت کیڑا بندہ وے جڑا جنت دے اندر میرے تو بھی اگے چلدا پیا وے جناب جبریل فرما دے نے سونیا کسے دی جرت نہیں کسے دی ہمت نہیں ہے کہ جنت دے اندر تہاڈے تو اگے بھی کوئی چل پوے میرے نبی فرما دے نے ہمت نہیں ہاں سونیا نہیں ہمت ہے فرمایا مینوں آواز دے پئی آندی اے فرمایا سونیا آواز تے مینوں وی آندی پئی اے آواز تے چلن دی مینوں وی آ رہی اے میرے نبی فرماندے نے جبریل پھر دس دے صحیح نا اے میرے تو اگے کون چلدا پیا وے جناب جبریل فرماندے نے سونیا چلدا تے کوئی نہیں پیا لیکن میں اے جڑی گل دسنا چاہنا وا کہ دنیا دے اندر ایک ایسا بندہ وے جن دے نال اللہ بڑا پیار کردا وے جن دی ٹور بڑی پسند اللہ نو ایتھے کوئی جناب گلی دے اندر کنجری چل دی جا رہی ہووے تو فوراً نگاہ اوندے تے ٹکا لینا وے تو کہنا یار کنجری بڑی سونی پہ چل دی اے فلاں بندہ بڑا سونا پیا چل دا وے اے بندہ بڑا مور واکو پہلا پا کے ٹوردا اے لیکن اتنا ٹوراں دی ضرورت کوئی نہیں اے ایک موراں نالو ودھ بھی پیا چل دا اے جن دے تے راضی ہویا تے کائنات دا رب راضی ہو گیا نبی پاک نے تو انی گل آکھی نا تے صحابہ کرام سارے تڑپ اٹھے فرمایا کہ سونیا سانو دسو دے صحیح وہ کیڑا بندہ سی جن دی ٹور کائنات دے رب نو پسند آ گئی نبی پاک نے جناب جبریل نو پوچھیا جناب جبریل نے آکھیا کہ سونیا محبوبا اے او بندہ جن نے تہاڈی خاطر تپ دے انگاریاں تے لیٹنا بھی برداشت کر لیا تپ دی ریتا تے بھی برداشت کر لیا جن نے اپنے گلیاں دے اندر پھندے پوا لے تہاڈی خاطر جس بندے نے اپنی لتاں نو رسیاں پا کے تے مکے دیاں گلیاں دے اندر کسیٹنا تے گوارا کر لیا لیکن تہاڈی محبت اندر فرق نہیں آن دتا میرے نبی فرماندے نے میں سمجھیا نہیں جناب جبریل فرماندے نے سونے حضرت بلال چلدے جا رہے نے نبی پاک فرماندے نے جنت چ فرمایا نہیں سونے جنت چ نہیں بلکہ دنیا تے زمین تے چلدے جا رہے نے ہن تہاڈا مؤذن ہے جڑا بلال ہے نا اے بیت اللہ دی طرف چلدا جا رہیا وے تے اللہ نو ایندی ٹور اتنی پسند آ گئی ہے بلال اتنی نرم پیر رکھ دے اتنی پیاری چال چل دے اللہ پاک نے ایندی ٹور دی آواز جنت دے اندر پہنچا دیتی ہے کتنی عظمتاں والا بلال ہوئے کتنے مقام والا بلال ہوئے گا
ਆਲੋ ਗੁਜ਼ਰਾ ਤਵੱਜੋ ਕਰਦਿਆਂ ਜਾਣਾ ਗੌਰ ਕਰਦਿਆਂ ਜਾਣਾ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ ਕਿ ਬਿਲਾਲ ਦੀ ਜਨਾਬ ਦੁਨੀਆਂ ਦੇ ਚੱਲਣ ਦੀ ਜਿਹੜੀ ਆਵਾਜ਼ ਏ ਮੈਨੂੰ ਜੰਨਤ ਦੇ ਅੰਦਰ ਸੁਣਾਈ ਪਈ ਦਿੰਦੀ ਏ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਨੇ ਜਦੋਂ ਇਤਨੀ ਗੱਲ ਸੁਣੀ ਏ ਆਮੀਨਾ ਤੇ ਲਾਲ ਅਲੀ ਸਲਾਤ ਵਸਲਾਮ ਫਰਮਾਉਂਦੇ ਨੇ ਮੈਂ ਥੋੜ੍ਹਾ ਜਿਹਾ ਹੋਰ ਅੱਗੇ ਚਲਾ ਜਾਂਦਾ ਵਾਂ ਜਦੋਂ ਮੈਂ ਥੋੜ੍ਹਾ ਜਿਹਾ ਹੋਰ ਅੱਗੇ ਚਲਾ ਗਿਆ ਵਾਂ ਇੱਕ ਮਹੱਲ ਮੈਨੂੰ ਬੜਾ ਖੂਬਸੂਰਤ ਨਜ਼ਰ ਆਉਂਦਾ ਹੈ ਇਹ ਮਹੱਲ ਬੜਾ ਸੋਹਣਾ ਪਿਆ ਲੱਗਦਾ ਵੇ ਮੈਂ ਜਨਾਬੇ ਜਬਰੀਲ ਨੂੰ ਪੁੱਛਿਆ ਜਬਰੀਲਾ ਮੈਨੂੰ ਇਹ ਤੇ ਦੱਸਣਾ ਕਿ ਇਹ ਮਹੱਲ ਕਿੰਦਾ ਹੈ ਹਾਂਜੀ ਸਖੀ ਸਾਹਿਬ ਤਵੱਜੋ ਕਰਦੀਆਂ ਜਾਣਾ ਜਨਾਬੇ ਜਬਰੀਲ ਬੋਲ ਕਰਕੇ ਅੰਦਰੇ ਸੋਹਣਿਆ ਮਹਬੂਬਾ ਇਹ ਮਹੱਲ ਤੁਹਾਡੇ ਯਾਰ ਉਮਰੇ ਫਰੂਕ ਦਾ ਮਹੱਲ ਏ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਇਹ ਮਹੱਲ ਅਗਰ ਉਮਰ ਦਾ ਮਹੱਲ ਏ ਇਹ ਜਿਹੜਾ ਬਾਹਰੋਂ ਇਤਨਾ ਸੋਹਣਾ ਪਿਆ ਲੱਗਦਾ ਬਾਹਰੋਂ ਇਤਨਾ ਚੰਗਾ ਪਿਆ ਲੱਗਦਾ ਹੈ ਬਾਹਰੋਂ ਇਤਨਾ ਜੱਚਦਾ ਤੇ ਇਤਨਾ ਫੱਬਦਾ ਪਿਆ ਵੇ ਯਾਰ ਤੂੰ ਹੀ ਵੇਖ ਲੈਣਾ ਇੱਥੋਂ ਹੀ ਜੈਜ਼ਾ ਲਾ ਲੈ ਆਪਾਂ ਜਾਮਿਆ ਮਸਜਿਦ ਤੁਸੀਂ ਤੇ ਅੰਦਰ ਇਹ ਟਹਿਲ ਤੇ ਪੱਥਰ ਦਾ ਕੰਮ ਕਰਵਾਇਆ ਮਸਜਿਦ ਬੜੀ ਖੂਬਸੂਰਤ ਪਈ ਲੱਗਦੀ ਗੇ ਇੱਕ ਟਹਿਲ ਤੇ ਪੱਥਰ ਉਹ ਪੱਥਰ ਏ ਜਿਹੜਾ ਜੰਨਤ ਦੇ ਅੰਦਰ ਅੱਲਾ ਨੇ ਜਨਾਬੇ ਉਮਰੇ ਫਰੂਕ ਦੇ ਜਨਾਬ ਮਹੱਲ ਨੂੰ ਲਗਾ ਦਿੱਤਾ ਵੇ ਨਬੀ ਪਾਕ ਫਰਮਾਉਂਦੇ ਨੇ ਜਬਰੀਲਾ ਇਹ ਮਹੱਲ ਮੈਨੂੰ ਬੜਾ ਸੋਹਣਾ ਪਿਆ ਲੱਗਦਾ ਹੈ ਇਹ ਮਹੱਲ ਮੈਨੂੰ ਬੜਾ ਖੂਬਸੂਰਤ ਪਿਆ ਲੱਗਦਾ ਵੇ ਮੇਰਾ ਦਿਲ ਕਰਦਾ ਹੈ ਮੈਂ ਮਹੱਲ ਨੂੰ ਅੰਦਰੋਂ ਵੇਖ ਲਵਾਂ ਜਨਾਬੇ ਜਬਰੀਲ ਫਰਮਾਉਂਦੇ ਨੇ ਸੋਹਣਿਆ ਇੰਜ ਕਰੋ ਮਹੱਲ ਨੂੰ ਤੁਸੀਂ ਅੰਦਰੋਂ ਵੀ ਵੇਖ ਲਵੋ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਜਦੋਂ ਜਨਾਬੇ ਉਮਰੇ ਫਰੂਕ ਦੇ ਮਹੱਲ ਦਾ ਦਰਵਾਜ਼ਾ ਖੋਲ੍ਹ ਦਿੱਤਾ ਜਾਂਦਾ ਹੈ ਦਰਵਾਜ਼ਾ ਜਦੋਂ ਖੋਲ੍ਹ ਦਿੱਤਾ ਗਿਆ ਵੇ ਮੈਂ ਮਹੱਲ ਦੇ ਅੰਦਰ ਦਾਖਲ ਹੋ ਜਾਂਦਾ ਵਾਂ ਮਹੱਲ ਅੰਦਰੋਂ ਬੜਾ ਸੋਹਣਾ ਪਿਆ ਲੱਗਦਾ ਹੈ ਇਹ ਬੜਾ ਜੱਚਦਾ ਤੇ ਫੱਬਦਾ ਪਿਆ ਵੇ ਮੇਰੀ ਅਚਾਨਕ ਨਿਗਾਹ ਪੈ ਜਾਂਦੀ ਏ ਇਸ ਮਹੱਲ ਦੇ ਅੰਦਰ ਇੱਕ ਔਰਤ ਏ ਇਹ ਔਰਤ ਵੁਜ਼ੂ ਪਈ ਕਰਦੀ ਏ ਮੈਂ ਪੁੱਛਿਆ ਜਬਰੀਲ ਇਹ ਔਰਤ ਕੌਣ ਔਰਤ ਏ ਜਨਾਬੇ ਜਬਰੀਲ ਨੇ ਫਰਮਾਇਆ ਸੋਹਣਿਆ ਮਹਬੂਬਾ ਇਹ ਔਰਤ ਅੱਲਾ ਨੇ ਜਨਾਬੇ ਉਮਰ ਵਾਸਤੇ ਜੰਨਤੀ ਹੂਰ ਤਿਆਰ ਕਰ ਦਿੱਤੀ ਏ ਮੇਰੇ ਨਬੀ ਨੇ ਜਨਾਬ ਇੱਥੋਂ ਆਪਣੀਆਂ ਨਜ਼ਰਾਂ ਪਿੱਛੇ ਕਰ ਲਈਆਂ ਨੇ ਮੇਰੇ ਨਬੀ ਨੇ ਚੱਲਣਾ ਸ਼ੁਰੂ ਕਰ ਦਿੱਤਾ ਵੇ ਚੱਲਦੀਆਂ ਚੱਲਦੀਆਂ ਮੇਰੇ ਨਬੀ ਹੋਰ ਸੈਰ ਵੀ ਕਰਦੇ ਨੇ ਸੈਰ ਕਰਦੀਆਂ ਕਰਾਉਂਦੀਆਂ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਜਦੋਂ ਆਮੀਨਾ ਤੇ ਲਾਲ ਅਲੈਹਿ ਸਲਾਤੁ ਵਸਲਾਮ ਸੈਰ ਤੋਂ ਫਾਰਗ ਹੋ ਜਾਂਦੇ ਨੇ ਜਨਾਬੇ ਜਬਰੀਲ ਫਰਮਾਉਂਦੇ ਨੇ ਸੋਹਣਿਆ ਮਹਬੂਬਾ ਤੁਸੀਂ ਇਹ ਦੱਸੋ ਨਾ ਕਿ ਜਹੰਨਮ ਦੀ ਸੈਰ ਕਰਨੀ ਏ ਜਹੰਨਮ ਵੇਖੋਗੇ ਜਾਂ ਨਹੀਂ ਏ ਮੇਰੇ ਨਬੀ ਫਰਮਾਉਂਦੇ ਨੇ ਜਬਰੀਲ ਮੈਂ ਜਹੰਨਮ ਵੇਖਾਂਗਾ ਜਨਾਬੇ ਜਬਰੀਲ ਨੇ ਜਹੰਨਮ ਦੇ ਕੋਲ ਲੈ ਜਾਂਦੇ ਨੇ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਜਦੋਂ ਮੈਂ ਜਹੰਨਮ ਦੇ ਕਰੀਬ ਚਲਾ ਜਾਂਦਾ ਵਾਂ ਇੱਕ ਮੈਂ ਐਸੇ ਬੰਦੇ ਤੇ ਐਸੀਆਂ ਔਰਤਾਂ ਵੇਖਦਾ ਵਾਂ ਇਹਨਾਂ ਦੇ ਸਾਹਮਣੇ ਬੜੇ ਆਲਾ ਖਾਣੇ ਪਏ ਨੇ ਬੜੀਆਂ ਪਿਆਰੀਆਂ ਪਿਆਰੀਆਂ ਡਿਸ਼ਾਂ ਪਈਆਂ ਹੋਈਆਂ ਨੇ ਇੱਕ ਸਾਈਡ ਤੇ ਅੱਛੇ ਖਾਣੇ ਪਏ ਨੇ ਇੱਕ ਸਾਈਡ ਤੇ ਬੁਰੇ ਤੇ ਗੰਦੇ ਤੇ ਗਲੀਜ਼ ਖਾਣੇ ਪਏ ਨੇ ਇਹ ਅੱਛੇ ਖਾਣੇ ਨਹੀਂ ਵਿਖਾਂਦੇ ਲੇਕਿਨ ਬੁਰੇ ਖਾਣੇ ਵਿਖਾਂਦੇ ਨੇ ਨਬੀ ਪਾਕ ਫਰਮਾਉਂਦੇ ਨੇ ਜਬਰੀਲ ਮੈਨੂੰ ਇਹ ਦੱਸਣਾ ਇਹ ਬੰਦੇ ਕੌਣ ਨੇ ਅੱਛੇ ਖਾਣੇ ਛੱਡ ਕੇ ਤੇ ਬੁਰੇ ਖਾਣੇ ਵਿਖਾਂਦੇ ਨੇ ਜਨਾਬੇ ਜਬਰੀਲ ਫਰਮਾਉਂਦੇ ਨੇ ਸੋਹਣਿਆ ਮਹਬੂਬਾ ਇਹ ਉਹ ਤੁਹਾਡੀ ਉਮਤ ਦੇ ਲੋਕ ਨੇ ਜਿਹੜੇ ਸ਼ਾਦੀ ਸ਼ੁਦਾ ਸਨ ਇਹਨਾਂ ਦੀਆਂ ਸ਼ਾਦੀਆਂ ਤੇ ਹੋਈਆਂ ਸਨ ਲੇਕਿਨ ਇਹ ਆਪਣੀਆਂ ਔਰਤਾਂ ਨੂੰ ਚੰਗੀਆਂ ਨਹੀਂ ਸਨ ਸਮਝਿਆ ਕਰਦੇ ਇਹ ਹੋਰਾਂ ਦੀਆਂ ਔਰਤਾਂ ਦੇ ਕਰੀਬ ਚਲੇ ਜਾਂਦੇ ਸਨ ਇਹ ਉਹ ਜਿਹੜੀਆਂ ਔਰਤਾਂ ਨੇ ਜਿਹੜੀਆਂ ਆਪਣੇ ਖਾਮਦਾਨ ਨੂੰ ਅੱਛੇ ਨਹੀਂ ਸਨ ਸਮਝਿਆ ਕਰਦੀਆਂ ਹੋਰ ਕਿਸੇ ਦੇ ਖਾਮਦਾਨ ਦੇ ਕੋਲ ਚਲੇ ਜਾਂਦੀਆਂ ਸਨ ਆਮਾ ਪਹੁੰਚੇ ਸਿਦਰਤੁਲ ਮੁਨਤਹਾ ਤੇ ਆ ਪਹੁੰਚੇ ਨੇ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਹਜ਼ਰਾਤ ਇਹ ਵਾਕਿਆ ਬਹੁਤ ਲੰਬਾ ਹੋ ਜਾਂਦਾ ਹੈ ਨਬੀ ਰਹਿਮਤ ਸੱਲਮ ਜਦੋਂ ਸਿਦਰਤੁਲ ਮੁਨਤਹਾ ਤੇ ਚਲੇ ਗਏ ਨੇ ਸਿਦਰਤੁਲ ਮੁਨਤਹਾ ਤੇ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਦਾ ਸਾਥ ਜਨਾਬੇ ਜਬਰੀਲ ਵੀ ਛੱਡ ਜਾਂਦੇ ਨੇ ਜਨਾਬ ਪੁਰਾਨ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਜਾ ਪਹੁੰਚੇ ਨੇ ਮੇਰੇ ਪੈਗੰਬਰ ਮੁਸਤਫਾ ਅਲੈਹਿ ਸਲਾਤੁ ਵਸਲਾਮ ਦੇ ਨਬੀ ਪਾਕ ਅੱਲਾਹ ਦੇ ਅਰਸ਼ ਦੇ ਥੱਲੇ ਚਲੇ ਜਾਂਦੇ ਨੇ ਜਦੋਂ ਅੱਲਾਹ ਦੇ ਅਰਸ਼ ਦੇ ਬਿਲਕੁਲ ਕਰੀਬ ਚਲੇ ਜਾਂਦੇ ਨੇ ਮੁਰਖੀ ਨੇ ਲਿਖਿਆ ਕਿ ਇਤਨਾ ਕਰੀਬ ਚਲੇ ਗਏ ਤੇ ਫਰਿਸ਼ਤਿਆਂ ਦੇ ਲਿਖਣ ਦੇ ਕਲਮਾਂ ਦੀ ਆਵਾਜ਼ ਮੇਰੇ ਪੈਗੰਬਰ ਦੇ ਕੰਨਾਂ ਦੇ ਅੰਦਰ ਪੈ ਰਹੀ ਸੀ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਜਦੋਂ ਅਰਸ਼ ਦੇ ਕਰੀਬ ਚਲੇ ਗਏ ਨਾ ਅੱਲਾਹ ਨੇ ਦਰਮਿਆਨ ਦੇ ਅੰਦਰ ਪਰਦਾ ਕਰ ਲਿਆ ਆਮਣਾ ਸਾਹਮਣਾ ਨਹੀਂ ਕੀਤਾ ਕਈ ਲੋਕ ਕਹਿੰਦੇ ਨੇ ਕਿ ਅੱਲਾਹ ਦੇ ਨਾਲ ਡਾਇਰੈਕਟ ਨਬੀ ਪਾਕ ਨੇ ਆਮਣੇ ਸਾਹਮਣੇ ਖਲੋ ਕੇ ਗੱਲਾਂ ਕੀਤੀਆਂ ਨੇ ਬਿਲਕੁਲ ਮਨ ਘੱਟਰ ਵੈ ਦੇ ਝੂਠੀ ਗੱਲ ਇਹ ਸੱਚੀ ਨਹੀਂ ਹੈ ਸੈਦ ਆਇਸ਼ਾ ਸਦੀਕਾ ਫਰਮਾਉਂਦੀ ਨੇ ਕਿ ਜਿਹੜਾ ਬੰਦਾ ਇਹ ਗੱਲ ਆਖੇ ਕਿ ਨਬੀ ਪਾਕ ਨੇ ਅੱਲਾਹ ਨੂੰ ਵੇਖਿਆ ਅੱਲਾਹ ਦੇ ਬਿਲਕੁਲ ਸਾਹਮਣੇ ਬਹਿ ਕੇ ਗੱਲਾਂ ਕੀਤੀਆਂ ਨੇ ਉਹਨੇ ਮੇਰੇ ਨਬੀ 'ਤੇ ਝੂਠ ਬੋਲਿਆ ਤੁਹਮਤ ਲਾਈਏ ਅਤੇ ਇਹ ਗੱਲ ਬਿਲਕੁਲ
ਝੂਠੀ ਹੈ ਦਰਮਿਆਨ ਦੇ ਅੰਦਰ ਪੜ੍ਹਦਾ ਹੈ ਸੀ ਜਦੋਂ ਅੱਲਾ ਨੇ ਗੱਲਾਂ ਕੀਤੀਆਂ ਨੇ ਬਾਤ ਮੁਕਤਸਰ ਕਰਦਾ ਚਲਾ ਜਾਵਾਂ ਜਦੋਂ ਗੱਲਾਂ ਕਰਦਿਆਂ ਅੱਲਾ ਨੇ ਆਖਿਆ ਕਿ ਸੁਣਿਆ ਮੈਂ ਤੈਨੂੰ ਤੋਹਫ਼ਾ ਦੇਣਾ ਚਾਹੁੰਦਾ ਯਾ ਅੱਲਾ ਸੁਣਿਆ ਕਾਹਦਾ ਤੋਹਫ਼ਾ ਦੇਣਾ ਚਾਹੁੰਦਾ ਹੈ ਅੱਲਾ ਪਾਕ ਨੇ ਫਰਮਾਇਆ ਉਤਲੋ ਮਾਂ ਉਹੀਆ ਇਲੈਕਾ ਮਿਨਲ ਕਿਤਾਬ ਵਾ ਅਕੀਮ ਸਲਾਹ ਇਨ ਸਲਾਤ ਤਨਖਾਨ ਇਲ ਫਾਸ਼ਾ ਇਵਲ ਮੁਨਕਰ ਸੁਣਿਆ ਮਹਬੂਬਾ ਮੈਂ ਨਮਾਜ਼ ਅਦਾ ਕਰਨਾ ਚਾਹੁੰਦਾ ਵਾ ਮੈਂ ਤੁਹਾਨੂੰ ਤੋਹਫ਼ੇ ਦਿੰਦ ਨਮਾਜ਼ ਅਦਾ ਕਰਨਾ ਚਾਹੁੰਦਾ ਤੇ ਨਮਾਜ਼ ਕਿਵੇਂ ਦੀ ਹੋਏਗੀ ਯਾ ਅੱਲਾ ਸੁਣਿਆ ਨਮਾਜ਼ ਕਿਵੇਂ ਦੀ ਹੋਏਗੀ ਅੱਲਾ ਫਰਮਾਉਂਦੇ ਨੇ ਕਿ ਮੇਰੇ ਪਿਆਰੇ ਮਹਬੂਬਾ ਤੇਰੇ ਉਮਤੀ ਉਹ ਨਮਾਜ਼ ਪੜ੍ਹਦੇ ਚਲੇ ਜਾਣਗੇ ਇਨ ਸਲਾਤ ਤਨਖਾਨ ਇਲ ਫਾਸ਼ਾ ਇਵਲ ਮੁਨਕਰ ਤੇਰੇ ਪਿਆਰੇ ਉਮਤੀ ਫਹਾਸ਼ੀਆਂ ਤੇ ਬਗੈਰਤੀਆਂ ਤੋਂ ਬਚ ਜਾਣਗੇ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਨੂੰ ਅੱਲਾ ਨੇ 50 ਨਮਾਜ਼ਾਂ ਦਾ ਤੋਹਫ਼ਾ ਦੇ ਦਿੱਤਾ ਵੇ ਨਬੀ ਪਾਕ ਵਾਪਸ ਚੱਲਦੇ ਆ ਰਹੇ ਨੇ ਵਾਪਸ ਚੱਲਦਿਆਂ ਚੱਲਦਿਆਂ ਨਬੀ ਮੂਸਾ ਦੇ ਘਰੇ ਪਹੁੰਚੇ ਨੇ ਜਦੋਂ ਨਬੀ ਮੂਸਾ ਦੇ ਕੋਲ ਆਏ ਨੇ ਪੁੱਛਿਆ ਗਿਆ ਸੋਹਣਿਆ ਕੀ ਤੋਹਫ਼ਾ ਮਿਲਿਆ ਆਖਿਆ ਮੂਸਾ 50 ਨਮਾਜ਼ਾਂ ਦਾ ਤੋਹਫ਼ਾ ਮਿਲਿਆ ਮੂਸਾ ਆਂਦਾ ਸੋਹਣਿਆ ਮਹਬੂਬਾ ਵਾਪਸ ਚਲੇ ਜਾਵੋ ਨਮਾਜ਼ਾਂ ਥੋੜੀਆਂ ਕਰਾ ਕੇ ਆ ਜਾਵੋ ਨਾ ਨਮਾਜ਼ਾਂ ਘੱਟ ਕਰਾ ਕੇ ਆ ਜਾਵੋ ਮੇਰੀ ਉਮਤ ਤੇ 2 ਨਮਾਜ਼ਾਂ ਫਰਜ਼ ਸਨ ਮੇਰੀ ਉਮਤ ਦੇ ਲੋਕਾਂ ਦੇ ਕੱਦ ਵੀ ਬੜੇ ਲੰਬੇ ਸਨ ਮੇਰੀ ਉਮਤ ਦੇ ਲੋਕਾਂ ਦੀ ਸਮਾਤ ਵੀ ਬੜੀ ਤੇਜ਼ ਏ ਮੇਰੀ ਉਮਤ ਦੇ ਲੋਕਾਂ ਦੀਆਂ ਅੱਖੀਆਂ ਵੀ ਬੜੀਆਂ ਤੇਜ਼ ਨੇ ਲੇਕਿਨ 2 ਨਮਾਜ਼ਾਂ ਫਰਜ਼ ਸਨ ਉਹ ਵੀ ਨਹੀਂ ਪੜੀਆਂ ਤੁਹਾਡੀ ਉਮਤ 50 ਕਿਵੇਂ ਪੜ੍ਹ ਲਵੇਗੀ ਨਬੀ ਪਾਕ ਵਾਪਸ ਚਲੇ ਗਏ ਨੇ ਜਾ ਕਰਕੇ ਅੱਲਾ ਨੂੰ ਆਖਿਆ ਅੱਲਾ ਨੇ ਨਮਾਜ਼ਾਂ 10 ਕਰਾ ਦਿੱਤੀਆਂ ਨੇ ਨਬੀ ਪਾਕ ਫਿਰ ਮੂਸਾ ਦੇ ਕਰੀਬ ਆਏ ਨੇ ਆਖਿਆ ਸੋਹਣਿਆ ਇਹ ਵੀ ਨਹੀਂ ਪੜ੍ਹਨੀਆਂ ਨਬੀ ਪਾਕ ਫਿਰ ਚਲੇ ਜਾਂਦੇ ਨੇ ਆਖਿਆ ਸੋਹਣਿਆ ਇਹ ਵੀ ਨਹੀਂ ਪੜ੍ਹਨੀਆਂ ਨਮਾਜ਼ਾਂ ਆਉਂਦਿਆਂ ਜਾਂਦਿਆਂ ਨਮਾਜ਼ਾਂ ਕਿੰਨੀਆਂ ਰਹਿ ਗਈਆਂ ਉਹ ਬੋਲੇ ਨੇ ਕਿੰਨੀਆਂ ਰਹਿ ਗਈਆਂ ਤੇ ਪੜ੍ਹਦੇ ਕਿੰਨੀਆਂ ਹੈ ਹੈਂ ਤੁਸੀਂ ਪੜ੍ਹਦੇ ਹੋ ਸਾਰੇ ਤਾਂ ਨਹੀਂ ਪੜ੍ਹਦੇ ਦੁਆ ਕਰੋ ਅੱਲਾ ਸਾਰਿਆਂ ਨੂੰ ਪੜ੍ਹਨ ਦੀ ਤੋਫੀਕ ਅਤਾ ਜਿਹੜੇ ਨਹੀਂ ਨਾ ਪੜ੍ਹਦੇ ਹੌਲੀ ਜਿਹੇ ਆਖਿਆ 5 ਸਾਰੇ 5 ਨਮਾਜ਼ਾਂ ਅਦਾ ਕਰਿਆ ਕਰੋ ਜਦੋਂ 5 ਨਮਾਜ਼ਾਂ ਰਹਿ ਗਈਆਂ ਨਾ ਤੇ ਨਬੀ ਮੂਸਾ ਦੇ ਕੋਲ ਜਦੋਂ ਪਹੁੰਚੇ ਨਾ ਤੇ ਨਬੀ ਮੂਸਾ ਨੇ ਆਖਿਆ ਸੋਹਣਿਆ ਤੁਹਾਡੀ ਉਮਤ ਨੇ 5 ਵੀ ਪੜ੍ਹਨੀਆਂ ਨਹੀਂ ਪੜ੍ਹਨੀਆਂ ਅੱਲਾ ਨੇ ਫਰਮਾਇਆ ਨਬੀ ਪਾਕ ਫਰਮਾਉਂਦੇ ਨੇ ਕਿ ਮੂਸਾ ਮੈਂ ਵਾਪਸ ਤੇ ਚਲਾ ਜਾਵਾਂ ਪਰ ਮੈਨੂੰ ਹੁਣ ਅੱਲਾ ਕੋਲ ਜਾਣ ਲੱਗਿਆ ਸ਼ਰਮ ਆਉਂਦੀ ਹੈ ਮੈਨੂੰ ਹੁਣ ਸ਼ਰਮ ਆਉਂਦੀ ਕਿੱਥੇ 50 ਅਤੇ ਕਿੱਥੇ 5 ਰਹਿ ਗਈਆਂ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਜਦੋਂ 5 ਨਮਾਜ਼ਾਂ ਰਹਿ ਗਈਆਂ ਨਾ ਤੇ ਅੱਲਾ ਨੇ ਆਖਿਆ ਵੀ ਸੋਹਣਿਆ ਲੈ ਫਿਰ ਇੰਜ ਕਰ 5 ਨਮਾਜ਼ਾਂ ਲੈ ਕੇ ਤੋਹਫ਼ਾ ਦੇ ਚਲਾ ਜਾ ਅਤੇ ਮੇਰੀ ਵੀ ਇੱਕ ਗੱਲ ਯਾਦ ਰੱਖ ਲੈ ਮੈਂ ਤੇਰੀਆਂ ਸਾਰੀਆਂ ਮੰਨੀ ਗਿਆ ਵਾਂ ਅਤੇ ਹੁਣ ਮੇਰੀ ਵੀ ਇੱਕ ਗੱਲ ਯਾਦ ਰੱਖ ਲੈ ਤੇਰੀ ਉਮਤ ਨਮਾਜ਼ਾਂ ਪੜ੍ਹੇਗੀ 5 ਅਤੇ ਮੈਂ ਸਵਾਬ 50 ਦੀ ਅਤਾ ਕਰ ਦਿਆਂਗਾ ਦੁਆ ਕਰੋ ਅੱਲਾ ਰੱਬੁਲ ਆਲਮੀਨ ਸਾਨੂੰ ਹਰ ਰੋਜ਼ 50 ਨਮਾਜ਼ਾਂ ਦਾ ਸਵਾਬ ਲੈਣ ਦੀ ਤੋਫੀਕ ਅਤਾ ਫਰਮਾਏ ਫਿਰ ਇਨਸ਼ਾਅੱਲਾ ਕੁਲ ਅਜ਼ੀਜ਼ ਕਿਤੇ ਮੌਕਾ ਮਿਲਿਆ ਅਤੇ ਵਾਕਿਆ ਮਿਰਾਜ ਅਤੇ ਗੁਫਤਗੂ ਕਰਾਂਗੇ ਜੁਮੇ ਦਾ ਟਾਈਮ ਮੁਕਤਸਰ ਹੋਇਆ ਕਰਦੇ ਅਗਰ ਜੰਨਤ ਮੇਂ ਜਾਣੇ ਕਾ ਇਰਾਦਾ ਹੈ ਤਮਾਮੀ ਕਾ ਤੋ ਗਲੇ ਮੇਂ ਕੁਰਤਾ ਪਹਿਨ ਲੋ ਮੁਹੰਮਦ ਕੀ ਗੁਲਾਮੀ ਕਾ ਵਾ ਆਖਰ ਦਾਵਾਨਾ ਅਨਿਲ ਹਮਦੁਲਿਲਾਹ ਰੱਬਿਲ ਆਲਮੀਨ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਸ ਤਰ੍ਹਾਂ ਮਸਜਿਦ ਦਾ ਕੰਮ ਬੜਾ ਤੇਜ਼ੀ ਨਾਲ ਹੋ ਰਿਹਾ ਹੈ ਅਤੇ ਸਾਰੇ ਸਾਥੀ ਵੀ ਮਸਜਿਦ ਨਾਲ ਬੜ ਚੜ੍ਹ ਕੇ ਦਾਵਨ ਕਰਿਓ ਸਪੀਕਰ ਤਾਂ ਬੰਦ ਆ ਸਪੀਕਰ ਚੱਲਦਾ ਹੋਵੇ ਤਾਂ ਫਿਰ ਅਸੀਂ ਰੌਲਾ ਰੌਲਾ ਪਾ ਕੇ ਤੁਹਾਡੇ ਕੋਲ ਇਕੱਠੇ ਕਰ ਹੀ ਲਿਆ ਕਰੀਏ ਅਤੇ ਸਪੀਕਰ ਬੰਦ ਨਹੀਂ ਲਿਆਦਾ ਸਾਰੇ ਸਾਥੀ ਮਸਜਿਦ ਨਾਲ ਬੜ ਚੜ੍ਹ ਕੇ ਦਾਵਨ ਕਰਿਆ ਕਰੋ ਮੌਲਵੀਆਂ ਦੀ ਖੈਰ ਸਲਾਹ ਹੁੰਦੀ ਅੱਲਾ ਮੌਲਵੀਆਂ ਨੂੰ ਦਿੰਦਾ ਹੀ ਰਹਿੰਦਾ ਅੱਲਾ ਨੇ ਵਾਅਦਾ ਜੋ ਕੀਤਾ ਮੈਂ ਰੋਟੀ ਦੇਣੀ ਹਰ ਬੰਦੇ ਨੂੰ ਹੈ ਮੈਨੂੰ ਭਾਵੇਂ ਨਾ ਵੀ ਦਇਆ ਕਰੋ ਮਸਜਿਦ ਨੂੰ ਦਿੱਤੀ ਰੱਖਿਆ ਕਰੋ ਸਾਰੇ ਸਾਥੀ ਅੱਲਾ ਪਾਕ ਅਮਲ ਦੀ ਤੋਫੀਕ ਅਤਾ ਫਰਮਾਏ ਅਲਹਮਦੁਲਿਲਾਹ توكلوا عليه من يهده الله فلا مضل له ومن يضلل فلا هادي له الحمد لله الذي لم يتخذ ولدا ولم يكن له شريك في الملك ولم يكن له ولي من الذل وكبره تكبيرا الحمد لله الذي لم يزل عالما قديرا حيا قيوما سميعا بصيرا ونشهد ان لا اله الا الله وحده لا شريك له ونشهد ان محمدا عبده ورسوله اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى
على محمد كما باركت على ابراهيم وعلى ابراهيم انك حميد مجيد ارسله الله بالحق بشيرا ونذيرا وداعيا الى الله باذنك وسراجا منيرا اما بعد فاعوذ بالله من الشيطان الرجيم بسم الله الرحمن الرحيم سبحان الذي اسرى بعبده ليلا من المسجد الحرام الى المسجد الاقصى الذي باركنا حوله لنريه من اياتنا انه هو السميع البصير امنت بالله صدق الله العظيم سبحان ربك رب العزه عما يصفون وسلام على المرسلين والحمد لله رب العالمين.